देख रहे हो सांझा टीवी, मैं हाँ तुहाडे नाल अर्शदीप। अज खास पेशकश दे विच तुहाडा स्वागत है ते अज गलबात बहुत ही इंटरेस्टिंग, बहुत ही इनफॉर्मेटिव होने वाली है। जदों असीं साडे इतिहास की गल करते हैं, किताबां की गल करते हैं, रेयर बुक्स की गल करते हैं, तो सिर्फ वो गल ही रह जाती है ते गल करके असीं किते ना किते भुल जांदे हां ते कम्मां दे विच मशरूफ हो जांदे हां। पर कई इंसान वो गल करते भी ने, गल ते निभदे भी ने, लभदे भी ने, उन्होंने कई जगह तो लभ के अपने कोल भी लैके आते हैं, तो फिर उन्होंने देखते दे भी ने, पढ़ते दे भी ने, बच्चों नौजवानों भी दसते हैं, तो होर बहुत कुछ। वणजारा नोमैड की जो गल करा तो उन्होंने एक कार्य आरंभिया होया तो बहुत ही पुरानिया बुक्स लगभग 1600 तो लैके 1696 तो लैके 1900 तक दिया बुक्स उन्होंने कोल है। क्यों बुक्स इकट्ठिया कीतिया, की इरादा सी, ते नाल नाल एक होर उन्होंने कार्य विंडिया होया, आई एम नॉट साउथ एशियन। बहुत वीडियोज़, बहुत रील्स तुम सोशल मीडिया के उत्ते देखिया होनी है कि मैं सिख कनेडियन हाँ पर मैं साउथ एशियन नहीं, मैं पाकिस्तानी पंजाबी हाँ पर मैं साउथ एशियन नहीं, मैं पंजाबी हाँ पर मैं साउथ एशियन नहीं। क्यों क्यों ये चीज़ वायरल हो रही है, क्यों साउथ एशियन शब्द का विरोध किया जा रहा है, क्योंकि एक साउथ एशियन म्यूजियम भी बन रहा है, वो बारे भी गल करांगे, किताबों बारे भी गल करांगे, गल करांगे राज सिंह पंडाल होना दे नाल। ते नाल नाल वो सिर्फ किताबां कट्ठियां करन दा शौक ही नहीं रखते, लिखते भी है, स्टोरीज भी लिखते है, ते नाल नाल फोटोग्राफी भी करते है, ते वो करते करते बुक्स करते करते कम्यूनिटी दे विच भी शमूलियत कर रहे ने। होर की कुछ करना चाहते हैं, की कुछ कहना चाहते हैं, आओ गल करते हैं, स्वागत करते हैं राज सिंह पंडाल होना दा। वीर जी स्वागत है, सत श्री अकाल जी, समां देने लई बहुत बहुत शुक्रिया। आउण दे लई बहुत बहुत शुक्रिया जी, तुसीं टाइम टू टाइम कढ़िया है। वणजारा नोमैड एक जो शब्द सामने आता ना तो उन्होंने देख के उन्होंने समझने की उन्होंने खोज करने की क्यूरियोसिटी बढ़ जाती है कि वणजारा नोमैड आखिर है की जी जी। क्योंकि लास्ट टाइम जो साड़ी मुलाकात हुई सी तो तुसी जो नाम दस्या तो मेरी क्यूरियोसिटी इन्नी वधी कि मैं आके फटाफट टाइप किया, तो बहुत सारी इंटरेस्टिंग चीजा उन्दे चों निकल के सामने भी आई। वणजारा नोमैड शुरुआत किवें हुई है, शब्द की है जी? सानू ऐसी कुछ दोस्त हैं जी, कुदरत नाल काफ़ी प्यार है और कुदरती आपां जिहड़े खिते च रह रहे हैं वो बहुत खूबसूरत है। सो सानू लगता हुंदा वी असी वणजारे हैं क्योंकि असी ऑफ रोडिंग करते रहने, फोटोग्राफी करते रहने। दूसरा जिहड़ा परसनल वो ये है कि जिन्हां कौमां कोल घर नहीं हुंदे वो वणजारे हुंदे ने और वक्री वक्री थावां ते उन्हां नू विचरना पैंदा। सो ये दो तरीके नाल मैं ये शब्द नू देखदा। सो वो उन्हूं सौखा करन लई वणजारे दे नाल फिर नोमैड लाता कि जिहड़े साडे बच्चे आ जां ईवन मजोरिटी कनेडियन ने कई वारी कई गल्लां पता नहीं लगता भी वणजारा की आ, दैन दे जदों नोमैड पढ़दे ने फिर उन्हूं समझ आ जांदी आ भी इदां इउं होणा इह है ना शब्द। ਤੁਸੀਂ ਕਿਹਾ ਕਿ ਦੋਸਤਾਂ ਦਾ ਗਰੁੱਪ ਹੈਗਾ ਜਿਹੜਾ ਨੇਚਰ ਦੇ ਕਰੀਬ ਰਹਿੰਦਾ ਤੇ ਤੁਸੀਂ ਮੈਂ ਸੋਚਦੀ ਹਾਂ ਭਾਗਾਂ ਵਾਲੇ ਆ ਕਿ ਕਿਉਂਕਿ ਅੱਜ ਕੱਲ੍ਹ ਤਾਂ ਡਾਕਟਰ ਵੀ ਨੇਚਰ ਦੇ ਕਰੀਬ ਰਹਿਣ ਨੂੰ ਕਹਿੰਦੇ ਆ ਤੇ ਤੁਸੀਂ ਤਾਂ ਆਲਰੇਡੀ ਆਪਣੇ ਆਪ ਹੀ ਆਪਣੇ ਦਿਮਾਗੀ ਦੇ ਦਿਲ ਦੇ ਤੌਰ ਦੇ ਉੱਤੇ ਹੀ ਤੁਸੀਂ ਜਾਣਦੇ ਆ ਕੁਦਰਤ ਦੇ ਨੇੜੇ ਰਹਿੰਦੇ ਆ, ਪਰ ਕੁਦਰਤ ਦੇ ਨਾਲ ਨਾਲ ਇਤਿਹਾਸ ਦੇ ਨੇੜੇ ਰਹਿਣਾ, ਇਤਿਹਾਸ ਨੂੰ ਜਾਣਨਾ। ਅਸੀਂ ਬਹੁਤ ਸਾਰੇ ਇਹੋ ਜਿਹੇ ਮੰਦਭਾਗੇ ਲੋਕ ਹੈਗੇ ਆ ਜਿਨ੍ਹਾਂ ਨੂੰ ਸਾਡੀ ਹਿਸਟਰੀ ਪਤਾ ਹੀ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਕਿ ਮਹਾਰਾਜਾ ਰਣਜੀਤ ਸਿੰਘ ਹੋਏ, ਦਲੀਪ ਸਿੰਘ ਹੋਏ, ਕੌਣ ਸੀ, ਕੀ ਕਰ ਗਏ। ਬਸ ਥੋੜ੍ਹਾ ਬਹੁਤ ਜਿਹੜਾ ਕਿਤਾਬਾਂ 'ਚ ਸਕੂਲਾਂ 'ਚ ਪੜ੍ਹ ਲਿਆ, ਮੈਂ ਕਹੂੰਗੀ ਉਨਾ ਕੁ ਪੜ੍ਹ ਲਿਆ, ਅਤੇ ਕਈਆਂ ਨੇ ਪੜ੍ਹਿਆ ਵੀ ਨਹੀਂ ਕਿਉਂਕਿ ਕਈ 33 ਨੰਬਰ ਵਾਲੇ ਆ ਪਾਸ ਹੋਣ ਵਾਲੇ, ਅਤੇ ਉਹਨਾਂ ਨੂੰ ਪਤਾ ਹੀ ਨਹੀਂ ਕੀ ਕੁਝ ਜਿਹੜਾ ਹੋ ਗਿਆ। ਪਰ ਤੁਸੀਂ ਹਿਸਟਰੀ ਦੇ ਨਾਲ ਨਾਲ ਜਾਣਿਆ ਉਹਨੂੰ, ਸਮਝਿਆ, ਕਿਤਾਬਾਂ ਤੱਕ ਖੋਜੀਆਂ, ਉਹ ਸਿਲਸਿਲਾ ਕਦੋਂ ਸ਼ੁਰੂ ਹੋਇਆ? ਇਹਨੂੰ ਉੱਦਾਂ ਤਾਂ ਖਾਸਾ ਚਿਰ ਹੋ ਗਿਆ ਜੀ, ਪਰ ਮੈਂ ਇਹ ਸਵਾਲ ਦੇ ਹਰੇਕ ਵਾਰ ਮੇਰਾ ਇੱਕੋ ਹੀ ਜਵਾਬ ਹੁੰਦਾ ਕਿਉਂਕਿ ਉਹ ਜਿੱਥੋਂ ਗੱਲ ਸ਼ੁਰੂ ਹੋਈ ਨਾ ਕਿ ਸਾਡੇ ਦਾਦੀ ਜੀ ਅਮਰਜੀਤ ਕੌਰ ਜਦੋਂ ਅਖੀਰਲੀ ਵਾਰ ਅਮੈਰੀਕਾ ਆਉਣ ਲੱਗੇ ਤਾਂ ਉਹਨਾਂ ਨੇ ਮੈਨੂੰ ਪੁੱਛਿਆ ਵੀ ਪੁੱਤਰ ਤੈਨੂੰ ਕੀ ਚਾਹੀਦਾ, ਅਤੇ ਮੈਂ ਕਿਹਾ ਜੀ ਵੀ ਸਾਡੇ ਜਿਹੜੇ ਪੜਦਾਦਾ ਜੀ ਦੀ ਸਿਮਰਨੀ ਆ ਮੈਨੂੰ ਉਹ ਲਿਆ ਦਿਓ। ਸੋ ਉਹਨਾਂ ਦਾ ਨਾਮ ਸਰਦਾਰ ਰਤਨ ਸਿੰਘ ਪੰਡਾਲ ਅਤੇ ਅਸੀਂ ਕਣੇਸ਼ ਤੋਂ ਹਾਂ ਜੀ ਲੁਧਿਆਣੇ ਤੋਂ। ਅੱਛਾ ਜੀ। ਅਤੇ ਉਹ ਫਿਰ ਮੈਨੂੰ ਲੈ ਕੇ ਆਏ, ਉਹ ਮੈਨੂੰ ਉਹਨਾਂ ਨੇ ਲਿਆ ਕੇ ਦਿੱਤੀ, ਉਹ 'ਚ ਸਰਵਲੋਹ ਦੀ ਸਿਮਰਨੀ ਆ। ਅਤੇ ਉਹ ਫਿਰ ਉੱਥੋਂ ਫਿਰ ਹੌਲੀ ਹੌਲੀ ਨਾ ਮੈਂ ਇੱਦਾਂ ਨਹੀਂ ਕਹਿੰਦਾ ਹੁੰਦਾ ਕਿ ਇਹ ਚੀਜ਼ਾਂ ਮੈਂ ਇਕੱਠੀਆਂ ਕੀਤੀਆਂ, ਮੈਂ ਮੇਰਾ ਮੰਨਣਾ ਕਿ ਮੇਰੇ ਥਰੂ ਹੋ ਰਹੀਆਂ ਨੇ। ਸੋ ਇਹ ਇੱਦਾਂ ਫਿਰ ਆਪ ਹੀ ਉਹ ਉੱਦਾਂ ਦੀ ਸੁਰਤ, ਮੇਰੇ ਖਿਆਲ ਜਿੱਦਾਂ ਦੀ ਤੁਹਾਡੀ ਸੁਰਤ ਹੋ ਜਾਂਦੀ ਉੱਦਾਂ ਦਾ ਰਾਹ ਹੋ ਜਾਂਦਾ ਹੈ ਨਾ। ਸੋ ਇੱਦਾਂ ਚੀਜ਼ਾਂ ਇਕੱਠੀਆਂ ਆਪ ਹੀ ਹੋਈ ਜਾ ਰਹੀਆਂ, ਆਪ ਮੁਹਾਰੇ ਹੋਈ ਜਾ ਰਿਹਾ ਇਹ ਹੁਣ। ਸੋ ਉਹਦੇ ਲਈ ਇੱਦਾਂ ਵੀ ਆਪਾਂ ਕਹਿ ਸਕਦੇ ਹਾਂ ਵੀ ਕਾਫੀ ਐਫਰਟ ਲਾਉਣੀ ਪਈ,
पर आप इदा भी कह सकते हैं भी ये तो आप ही हो ही जाता है तो कई बार लगता है भी एफर्ट लानी पै रही है पर कई बार होंगे नहीं आ संभाल के रखी है कहते होंगे कि वो कौमां जिहड़ियां अपना इतिहास भुल जांदियां ने कितें ना कितें रुल के रह जांदियां ने इतिहास नूं याद रखना एक चीज है पर संभाल के रखना एक चीज है पर तुसी ही मैनूं लगदा इहनूं संभाल रहे हैं ਤੁਸੀਂ ਵੀ ਚਾਹੋਗੇ ਕਿ ਜੇ ਮੈਂ ਅੱਜ ਇੱਥੇ ਨਾ ਹੋਵਾਂ ਤੇ ਮੇਰੇ ਤੋਂ ਬਾਅਦ ਕੌਣ ਸੰਭੂਗਾ ਹਾਂਜੀ ਹਾਂਜੀ ਸਾਡੀਆਂ ਜਨਰੇਸ਼ਨਸ ਜਿਹੜੀਆਂ ਨੇ ਸਾਂਭ ਸਕਦੀਆਂ ਜੀ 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 ਪਰ ਤੁਸੀਂ ਤਾਂ ਉਹਨਾਂ ਦੇ ਲਈ ਰਾਹ ਥੋੜਾ ਹੋਰ ਸੌਖਾ ਕਰਦੇ ਆ ਰਹੇ ਹੋ ਉਹ ਸਾਰੀਆਂ ਚੀਜ਼ਾਂ ਇੱਕ ਥਾਂ ਤੇ ਇਕੱਠੀਆਂ ਕਰ ਰਹੇ ਹੋ ਜਿਹੜੀਆਂ ਸਾਡੇ ਇਤਿਹਾਸ ਦੇ ਨਾਲ ਸੰਬੰਧਿਤ ਹੈਗੀਆਂ ਨੇ ਹੁਣ ਕੁਝ ਕੁ ਚੀਜ਼ਾਂ ਤੁਸੀਂ ਸਾਡੇ ਸਾਹਮਣੇ ਇੱਥੇ ਲਿਆ ਕੇ ਰੱਖੀਆਂ ਨੇ ਜਿਹੜੀਆਂ ਫੈਸੀਨੇਟ ਕਰਦੀਆਂ ਨੇ ਜੋ ਹੈਰਾਨੀ 'ਚ ਪਾ ਦਿੰਦੀਆਂ ਨੇ ਜਿਹੜੀਆਂ ਇਹ ਸੋਚਣ ਨੂੰ ਮਜਬੂਰ ਕਰ ਦਿੰਦੀਆਂ ਨੇ ਕਿ ਆਖਿਰ ਤੁਸੀਂ ਇਹਨਾਂ ਨੂੰ ਕਿਵੇਂ ਲੱਭਿਆ ਜੀ ਜੀ ਕਿਵੇਂ ਪਹੁੰਚ ਕਰਦੇ ਆ ਜੀ ਇਹਨਾਂ ਚੀਜ਼ਾਂ ਤੱਕ ਇਹਦੇ ਲਈ ਨਾ ਵੱਖਰੇ ਵੱਖਰੇ ਤਰੀਕੇ ਨੇ ਤੁਸੀਂ ਆਕਸ਼ਨ ਹਾਊਸ 'ਤੇ ਜਾ ਸਕਦੇ ਹੋ ਤੁਸੀਂ ਕਈ ਦਫ਼ਾ ਈਬੇ 'ਤੇ ਵੀ ਚੀਜ਼ਾਂ ਲੱਗ ਜਾਂਦੀਆਂ ਨੇ ਕਈ ਦਫ਼ਾ ਜਦੋਂ ਤੁਹਾਡਾ ਨਾ ਇੱਕ ਨੈਟਵਰਕ ਜਿਹਾ ਬਣ ਜਾਂਦਾ ਫਿਰ ਤੁਹਾਡੇ ਆਪਣੇ ਦੋਸਤ ਮਿੱਤਰ ਜਾਂ ਪਛਾਣ ਵਾਲੇ ਉਹ ਤੁਹਾਨੂੰ ਆਪ ਸੁਨੇਹੇ ਭੇਜਣ ਲੱਗ ਪੈਂਦੇ ਵੀ ਫਲਾਨੀ ਥਾਂ 'ਤੇ ਆਹ ਚੀਜ਼ ਪਈ ਹੈ ਜੇ ਤੁਸੀਂ ਲੈ ਸਕਦੇ ਹੋ ਤਾਂ ਲੈ ਲਓ ਹੈ ਨਾ ਫਿਰ ਇਸ ਤਰ੍ਹਾਂ ਹੁੰਦਾ ਰਹਿੰਦਾ ਇਕੱਠਾ ਪਰ ਇੱਕ ਗੱਲ ਜਿਹੜੀ ਤੁਸੀਂ ਪਹਿਲਾਂ ਕੀਤੀ ਨਾ ਕਿ ਜੇ ਕੋਈ ਸ਼ਖਸ ਨਾ ਹੋਵੇ ਜਿੱਦਾਂ ਜੇ ਕੋਈ ਸ਼ਖਸ ਨਾ ਹੋਵੇ ਤਾਂ ਉਹ ਚੀਜ਼ਾਂ ਦਾ ਕੀ ਹੋਵੇ ਮੇਰੇ ਇੱਕ ਦੋਸਤ ਨੇ ਤਜਿੰਦਰ ਸਿੰਘ ਉਹ ਕਨੈਕਟ ਰੇਡੀਓ ਤੋਂ ਨੇ ਅਤੇ ਉਹ ਜਦੋਂ ਪੰਜਾਬ ਗਏ ਨਾ ਤਾਂ ਮੈਂ ਉਹਨਾਂ ਨੂੰ ਕਿਹਾ ਵੀ ਫਲਾਨੀ ਥਾਂ ਤੋਂ ਆਹ ਮੇਰੇ ਲਈ ਚੀਜ਼ਾਂ ਲੈ ਕੇ ਆਇਓ ਅਤੇ ਉਹ ਕਹਿੰਦੇ ਜੇ ਮੈਂ ਲੱਭ ਹੀ ਹਾਂ ਤਾਂ ਮੈਂ ਦੇਖਾਂਗਾ ਜਿਹੜੇ ਪਬਲਿਸ਼ਿੰਗ ਹਾਊਸ 'ਤੇ ਉਹ ਗਏ ਜਲੰਧਰ 'ਚ ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਉਹ ਕਹਿੰਦੇ ਜੀ ਵੀ ਪੁਰਾਣੀਆਂ ਚੀਜ਼ਾਂ ਤੁਹਾਨੂੰ ਚਾਹੀਦੀਆਂ ਕਾਹਦੇ ਲਈ ਨੇ ਜਦ ਨਵੀਆਂ ਹੈਗੀਆਂ ਨੇ ਸੋ ਉਹ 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 ਜਾਂ ਤਾਂ ਉਹ ਸਮਝ ਨਹੀਂ ਹੈਗੀ ਪਬਲਿਸ਼ਿੰਗ ਹਾਊਸ ਨੂੰ ਆਮ ਬੰਦੇ ਦੀ ਨਹੀਂ ਆਪਾਂ ਗੱਲ ਕਰ ਰਹੇ ਹੈ ਨਾ ਅਤੇ ਮੈਂ ਉਹਨਾਂ ਨੇ ਫਿਰ ਮੈਨੂੰ ਫੋਨ ਲਾਇਆ ਵੀ ਇਹਨਾਂ ਕੋਲ ਹੈ ਨਹੀਂ ਮੈਂ ਕਿਹਾ ਇਹਨਾਂ ਨੂੰ ਪੁੱਛੋ ਤਾਂ ਸਹੀ ਵੀ ਪੁਰਾਣਾ ਸਮਾਨ ਗਿਆ ਕਿੱਥੇ ਉਹ ਕਹਿੰਦੇ ਜੀ ਵੀ ਅਸੀਂ ਗੱਠਾਂ ਬੰਨ੍ਹ ਕੇ ਇੱਦਾਂ ਰੱਖ ਦਿੰਦੇ ਹੁੰਦੇ ਸੀਗੇ ਰੱਦੀ ਦੀਆਂ ਅਤੇ ਜਿਹੜੇ ਪਕੌੜੇ ਵਾਲੇ ਅਤੇ ਗੋਲਗੱਪੇ ਵਾਲੇ ਉਹ ਆਉਂਦੇ ਹੁੰਦੇ ਸੀਗੇ ਉਹਨਾਂ ਨੇ ਉਹਨਾਂ ਕਾਗਜ਼ਾਂ ਦੇ ਵਿੱਚ ਪਕੌੜੇ ਅਤੇ ਜਲੇਬੀਆਂ ਪਾ ਕੇ ਵੇਚ ਦਿੱਤੇ ਨੇ ਸੋ ਮੈਨੂੰ ਸੁਣ ਕੇ ਬੜਾ ਦੁੱਖ ਲੱਗਾ ਸੋ ਜੇ ਆਪਾਂ ਨਹੀਂ ਸਾਂਭਾਂਗੇ ਫਿਰ ਉਹਦੇ ਵਿੱਚ ਪਕੌੜੇ ਅਤੇ ਜਲੇਬੀਆਂ ਵਰਤ ਹੋ ਜਾਣੀਆਂ ਨੇ ਸੋ ਜਿਹੜੇ ਜੇ ਆਪਣੇ ਕੋਈ ਸੁਣ ਦੇਖਣ ਵਾਲੇ ਜਿਹੜੇ ਪੰਜਾਬ 'ਚ ਨੇ ਮੇਰਾ ਉਹਨਾਂ ਨੂੰ ਸੁਨੇਹਾ ਆ ਵੀ ਬੇਨਤੀ ਆ ਜਦੋਂ ਤੁਸੀਂ ਪਕੌੜੇ ਅਤੇ ਜਲੇਬੀਆਂ ਖਾਓ ਉਹਦੇ ਕਾਗਜ਼ ਨੂੰ ਜ਼ਰੂਰ ਪੜ੍ਹ ਲਿਓ ਇੱਕ ਵਾਰੀ ਜੇ ਉਹਦੇ ਵਿੱਚ ਕੁਛ ਜ਼ਰੂਰੀ ਚੀਜ਼ ਹੋਈ ਉਹ ਸਾਂਭ ਕੇ ਰੱਖ ਲਿਓ ਇੱਕ ਕਾਗਜ਼ ਵੀ ਬਹੁਤ ਅੰਦਰ ਅੱਗ ਹੋਣੀ ਚਾਹੀਦੀ ਪਰ ਜੇ ਤੁਹਾਨੂੰ ਕੋਈ ਵਾਸਤਾ ਹੀ ਨੀ ਗਾ ਵੀ ਪੇਪਰ ਹੈ ਚਲੋ ਠੀਕ ਹੈ ਸਾਨੂੰ ਕੀ ਉਹ ਵੀ ਕਈ ਵਾਰ ਅਸੀਂ ਸੋਚ ਵੀ ਲੈਂਦੇ ਹਾਂ ਵੀ ਗੱਲ ਸੁਣੀ ਤਾਂ ਸੀ ਟੀਵੀ ਤੇ ਸੁਣੀ ਤਾਂ ਸੀ ਪਰ ਚਲੋ ਸਾਨੂੰ ਕੀ ਹਾਂਜੀ ਪਰ ਫਿਰ ਮੈਂ ਨਾ ਇੱਕ ਹਲਕਾ ਜਿਹਾ ਪਿਆਰ ਨਾਲ ਮੈਂ ਜਿਹੜੇ ਸਾਡੇ ਉੱਥੇ ਭੈਣ ਭਰਾ ਨੇ ਚਾਹੇ ਹਿੰਦੂ ਭਰਾ ਨੇ ਚਾਹੇ ਸਿੱਖ ਨੇ ਚਾਹੇ ਮੁਸਲਮਾਨ ਭਰਾ ਨੇ ਮੈਂ ਉਹਨਾਂ ਨੂੰ ਇੱਕ ਹਲਕਾ ਜਿਹਾ ਮਿਹਣਾ ਮਾਰਦਾ ਹੁੰਦਾ ਵੀ ਜੇ ਇੰਨੀ ਦੂਰ ਆ ਕੇ ਅਸੀਂ ਚਾਰ ਚੀਜ਼ਾਂ ਸਾਂਭ ਸਕਦੇ ਹਾਂ ਵੀ ਕਮਲਿਓ ਤੁਹਾਡੇ ਕੋਲ ਤਾਂ ਪਈਆਂ ਨੇ ਤੁਸੀਂ ਵੀ ਸਾਂਭ ਲਓ ਬਿਲਕੁਲ ਜੀ ਸੰਭਾਲ ਜ਼ਰੂਰੀ ਹੈ ਅਤੇ ਆਹ ਮੈਂ ਦੇਖ ਰਹੀ ਸੀ ਕਿ ਕਿਤਾਬਾਂ ਬਹੁਤ ਪੁਰਾਣੀਆਂ ਨੇ ਅਤੇ ਜੇ ਇਹਦੇ ਬਾਰੇ ਥੋੜ੍ਹਾ ਥੋੜ੍ਹਾ ਸਾਡੇ ਵਿਊਅਰਸ ਨੂੰ ਦੱਸਣਾ ਹੋਵੇ ਇਹ ਕਿਤਾਬਾਂ ਕਿਹੜੇ ਸਦੀ ਦੀਆਂ ਨੇ ਅਤੇ ਕੀ ਰੀਪ੍ਰਜੈਂਟ ਕਰਦੀਆਂ ਨੇ ਕੀ ਹਿਸਟਰੀ ਹੈ ਇਹਦੇ ਵਿੱਚ ਕਿਹਦਾ ਇਤਿਹਾਸ ਹੈ ਜੀ ਜੀ ਜਿਸ ਤਰ੍ਹਾਂ ਆਪਣੇ ਕੋਲ ਪਹਿਲੀ ਕਿਤਾਬ ਪਈ ਹੋਈ ਹੈ ਇਹ 1840 ਦੀ ਪ੍ਰਿੰਟਡ ਹੈ ਸੋ 1840 ਮੀਨ ਉਸ ਟਾਈਮ ਕੋਰਟ ਐਂਡ ਕੈਂਪਸ ਆਫ ਰਣਜੀਤ ਸਿੰਘ ਅਤੇ ਡਬਲਿਊ ਜੀ ਔਸਬੋਰਨ ਨੇ ਇਹ ਛਪਵਾਈ ਹੋਈ ਆ ਅਤੇ ਇਹਦਾ ਮਤਲਬ ਹੈ ਵੀ ਉਸ ਟਾਈਮ ਮਹਾਰਾਜਾ ਦਲੀਪ ਸਿੰਘ ਦਾ ਰਾਜ ਸੀਗਾ ਉੱਥੇ ਪੰਜਾਬ ਦੇ ਵਿੱਚ ਸੋ ਇਹ ਉਸ ਸਮੇਂ ਦੀ ਕਿਤਾਬ ਹੋ ਜਾਂਦੀ ਆ ਬਿਲਕੁਲ ਇਹ ਉਸ ਟਾਈਮ ਦੀ ਕਿਤਾਬ ਹੈ 1840 ਦੀ ਹਾਂਜੀ ਪ੍ਰਿੰਟ ਫਸਟ ਐਡੀਸ਼ਨ ਨੇ ਆਪਣੇ ਕੋਲ ਹਾਂਜੀ ਸੋ ਇੱਦਾਂ ਹੀ ਦੂਸਰੀ ਆ ਇਹ ਜਿਹੜੀ ਟ੍ਰੀਟੀਜ਼ ਹੋਈਆਂ ਸੀਗੀਆਂ ਪੰਜਾਬ ਦੇ ਨਾਲ ਈਸਟ ਇੰਡੀਆ ਕੰਪਨੀ ਦੀਆਂ ਜਾਂ ਬ੍ਰਿਟਿਸ਼ ਐਮਪਾਇਰ ਦੀਆਂ ਅਤੇ ਇਹ ਉਸ ਵਕਤ ਦੀਆਂ ਟ੍ਰੀਟੀਜ਼ ਦੀ ਕਾਪੀ ਆ ਸਾਰੀ ਇਹ ਠੀਕ ਹੈ ਜੀ ਅਤੇ ਇਹ 1931 ਦੀ ਪ੍ਰਿੰਟ ਹੋਈ ਹੋਈ ਆ
ਸੋ ਇਹ ਕਿਤਾਬਾਂ ਤੁਸੀਂ ਆਕਸ਼ਨਸ ਤੋਂ ਲਈਆਂ ਨੇ? ਹਾਂਜੀ, ਵੱਖਰੀ ਵੱਖਰੀ ਆਕਸ਼ਨਸ ਤੋਂ। ਐਂਡ ਮੋਸਟਲੀ ਇੰਗਲੈਂਡ ਦੇ ਵਿੱਚ? ਨਹੀਂ, ਮੋਸਟਲੀ ਯੂਰਪ ਕਹਿ ਲਓ। ਪਰ ਜਦੋਂ ਆਪਾਂ ਹੁਣ ਤੁਸੀਂ ਮੈਨੂੰ ਸਵਾਲ ਕੀਤਾ ਨਾ, ਮੇਰੇ ਇੱਕਦਮ ਧਿਆਨ ਚਲੇ ਗਿਆ ਕਿਹੜੀ ਚੀਜ਼ ਕਿੱਥੋਂ ਆਈ ਹੋਈ ਆ। ਆਪਣੇ ਕੋਲ ਆਸਟ੍ਰੇਲੀਆ 'ਚੋਂ ਵੀ ਇੱਕ ਭਾਈ ਸਾਹਿਬ ਨੇ ਲੱਭੀ ਸੀ ਕਿਤਾਬ ਆਪਣੇ ਲਈ, ਉਹ ਮਿਲੀ ਆਪਾਂ ਨੂੰ ਯੂਰਪ 'ਚੋਂ ਕਾਫੀ। ਪਰ ਤੁਹਾਡੀ ਗੱਲ ਸਹੀ ਹੈ ਵੀ ਕਾਫੀ ਚੀਜ਼ਾਂ ਇੰਗਲੈਂਡ, ਫਰਾਂਸ, ਸਵੀਡਨ ਉਸ ਖਿੱਤੇ 'ਚ ਹੈਗੀਆਂ ਨੇ ਕਾਫੀ, ਔਰ ਕਾਫੀ ਸਮਾਨ ਆਪਣਾ ਪਾਕਿਸਤਾਨ 'ਚ ਹੈਗਾ ਆ, ਕਿਉਂਕਿ ਉਹ ਉੱਥੇ ਜਿਹੜੀ ਮੈਨੂੰ ਬਹੁਤ ਸਤਿਕਾਰ ਨਾਲ ਕਹਿਣਾ ਪੈਣਾ ਹੁਣ ਵੀ ਜਿਹੜੀ ਚੀਜ਼ਾਂ ਨੂੰ ਸੰਗਮਰਮਰ 'ਚ ਚੇਂਜ ਕਰਨ ਦੀ ਹਲੇ ਪਿਰਤ ਪਈ ਨਹੀਂ ਹੈਗੀ, ਉਹ ਸੁਨਾਮੀ ਇੱਧਰੋਂ ਪੰਜਾਬ 'ਚੋਂ ਜਾ ਰਹੀ ਆ ਵੀ ਜਿਹੜੇ ਪੁਰਾਣੇ ਜੋ ਆਪਣੇ ਇਤਿਹਾਸਿਕ ਥਾਵਾਂ ਨੇ ਉਹਨਾਂ 'ਤੇ ਸੰਗਮਰਮਰ ਲਾ ਦਿੱਤਾ ਜਾਵੇ, ਕਿਉਂਕਿ ਉਹ ਹਲੇ ਉੱਥੇ ਸੁਨਾਮੀ ਪਹੁੰਚੀ ਨਹੀਂ ਹੈਗੀ, ਇਸ ਕਰਕੇ ਕਾਫੀ ਚੀਜ਼ਾਂ ਬਚੀਆਂ ਹੋਈਆਂ ਨੇ ਉੱਥੇ। ਹਾਂਜੀ ਹਾਂਜੀ, ਬਾਹਰਲੇ ਮੁਲਕਾਂ ਤੋਂ ਸਿੱਖ ਲੈਣਾ ਚਾਹੀਦਾ ਕਿ ਹਿਸਟਰੀ ਨੂੰ ਸਾਂਭ ਕੇ ਰੱਖ ਕੇ ਉਹਨੂੰ, ਚਾਹੇ ਉਹਨੂੰ ਕੋਈ ਮਿਊਜ਼ੀਅਮ ਬਣਾ ਦੋ, ਉਹਨੂੰ ਤੁਸੀਂ ਕੋਈ ਵਿਜ਼ਿਟਰ ਪਲੇਸ ਬਣਾ ਦੋ, ਤੇ ਉਹਨੂੰ ਤੁਸੀਂ ਐਜ਼ ਇਟ ਇਜ਼ ਉਹਨੂੰ ਸੰਭਾਲ ਕਰ ਸਕਦੇ ਹਾਂ, ਕੇਅਰ ਕਰ ਸਕਦੇ ਹਾਂ, ਅਤੇ ਉਹਦੀ ਜੇ ਉਹਦਾ ਕਹਿ ਸਕਦੇ ਹਾਂ ਕਿ ਲੋਕਾਂ ਦੇ ਮਨਾਂ ਦੇ ਵਿੱਚ 60% ਸਤਿਕਾਰ ਹੈ ਨਾ, ਉਹ 100 ਤੋਂ ਵੀ ਉੱਤੇ ਵੱਧ ਜਾਏਗਾ ਜਦੋਂ ਤੁਸੀਂ ਉਹਦੀ ਮੇਨਟੇਨੈਂਸ ਰੱਖ ਸਕਦੇ ਹੈਗੇ ਆ। ਪਰ ਕਿਤਾਬਾਂ ਜਿਹੜੀਆਂ ਨੇ ਉਹ ਕਿਤਾਬਾਂ ਜੇ ਹੁਣ ਨਾ ਸਾਂਭੀਆਂ ਗਈਆਂ, ਕਿਉਂਕਿ ਇਹ ਪੇਜ ਨੇ, ਵਰਕੇ ਨੇ, ਵਰਕੇ ਇਹ ਹੌਲੀ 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 ਪੀਲੇ ਪੈਂਦੇ ਜਾਂਦੇ ਨੇ, ਅਤੇ ਇਹਨਾਂ ਦੀ ਟੇਕ ਕੇਅਰ ਵੀ ਉਨੀ ਹੀ ਲਾਜ਼ਮੀ ਹੈ। ਮੈਨੂੰ ਹੁਣ ਤੁਹਾਡੀ ਗੱਲ 'ਤੇ ਗੱਲ ਯਾਦ ਆ ਗਈ ਕਿ ਜਿੱਦਾਂ ਇਹ ਪੀਲੇ ਪੈਂਦੇ ਨੇ ਨਾ, ਇੱਦਾਂ ਹੀ ਜਿਹੜੇ ਆਪਣੇ ਮਨ ਦੇ ਵਰਕੇ ਆ, ਜੇ ਆਪਾਂ ਨਾ ਫਰੋਲੇ ਉਹ ਵੀ ਇੱਦਾਂ ਪੀਲੇ ਪੈ ਜਾਣੇ ਨੇ, ਔਰ ਫਿਰ ਕਿਸੇ ਨੇ ਉਹਨਾਂ ਪੀਲੇ ਵਰਕਿਆਂ 'ਤੇ ਨਵੇਂ ਹਰਫ ਲਿਖਣੇ ਨੇ, ਔਰ ਫਿਰ ਅਸੀਂ ਉਹਨਾਂ ਨੂੰ ਪੜ੍ਹ ਕੇ ਕਹਿਣਾ ਵੀ ਅਸੀਂ ਆਹ ਹਾਂ। ਉੱਥੇ ਫਿਰ ਆਇਡੈਂਟੀਟੀ ਦਾ ਰੌਲਾ ਪੈਣਾ ਵੀ ਜਿਹਨੇ ਜਿਹਦੇ ਕੋਲ ਪੁਰਾਣਾ ਸਮਾਨ ਹੈਗਾ ਜਾਂ ਜਿਹੜੇ ਕੋਲ ਪੁਰਾਣੇ ਸ਼ਬਦ ਹੈਗੇ ਨੇ, ਉਹਨੇ ਕਹਿਣਾ ਨਹੀਂ ਤੁਸੀਂ ਉਹ ਹੋ, ਅਤੇ ਜਿਨ੍ਹਾਂ ਦੇ ਸ਼ਬਦ ਕਿਸੇ ਨੇ ਉੱਕਰੇ ਹੋਏ ਨੇ ਉਹਨਾਂ ਨੇ ਕਹਿਣਾ ਨਹੀਂ ਆਹ ਦੇਖੋ ਅਸੀਂ ਆਹ ਆ, ਹੈ ਨਾ। ਸੋ ਉਹ ਇਹ ਬੇਸਿਕਲੀ ਆਇਡੈਂਟੀਟੀ ਦੀ ਸਟਰਗਲ ਵੀ ਤੁਸੀਂ ਮੰਨ ਸਕਦੇ ਹੋ ਇਹਨੂੰ, ਬਿਲਕੁਲ, ਕਿਉਂਕਿ ਮੈਂ ਮੰਨਦਾ ਇਹਨੂੰ ਨਾ। ਸੋ ਬਿਲਕੁਲ, ਕਹਿੰਦੇ ਵਿਚਾਰਧਾਰਾ ਹਰ ਕਿਸੇ ਦੀ ਅਲੱਗ ਅਲੱਗ ਹੈ, ਹਰ ਕਿਸੇ ਦੇ ਆਪਣੇ ਆਪਣੇ ਵਿਚਾਰ ਨੇ, ਪਰ ਉਹਨਾਂ ਨੂੰ ਰੱਖਣਾ, ਲੋਕਾਂ ਦੇ ਸਾਹਮਣੇ ਰੱਖਣਾ ਤੇ ਲੋਕਾਂ ਨੂੰ ਹਲੂਣਾ ਦੇਣਾ ਇੱਕ ਫਰਜ਼ ਹੈ। ਆਪਾਂ ਕਿਤਾਬਾਂ ਦੀ ਗੱਲ ਕਰ ਰਹੇ ਹਾਂ ਕਿਉਂਕਿ ਇਹ ਆਇਡੈਂਟੀਟੀ ਦੀ ਗੱਲ ਵੀ ਅੱਜ ਅਸੀਂ ਕਰਨੀ ਹੈਗੀ ਆ, ਪਰ ਕਿਤਾਬਾਂ ਜਿਹੜੀਆਂ ਹੋਰ ਹੈਗੀਆਂ ਨੇ, ਉਹ ਆ ਜਿਹੜੀ ਰੈੱਡ ਹੈਗੀ ਆ ਜਾਂ ਜਿਹੜੀ ਉੱਪਰ ਵਾਲੀ ਹੈਗੀ ਆ, ਇਹ ਵੀ ਸਾਰੀਆਂ ਜਿਹੜੀਆਂ ਨੇ ਪੁਰਾਣੀਆਂ, ਬਹੁਤ ਪੁਰਾਣੀਆਂ ਨੇ। ਕਿੱਥੇ ਰੀਪ੍ਰੈਜੈਂਟ ਕਰਦੀਆਂ ਜੀ ਇਹ ਵਾਲੀ ਜਿਹੜੀ ਹੈਗੀ ਆ ਨਾ, ਇਹ ਹੈਗੀ ਇਵੈਂਟਸ ਐਟ ਦ ਕੋਰਟ ਆਫ ਰਣਜੀਤ ਸਿੰਘ ਫਰੋਮ 1810 ਟੂ 1870 ਲੈਫਟੀਨੈਂਟ ਕਰਨਲ ਐਚ ਐਲ ਓ ਗੈਰਟ। ਸੋ ਇਹ ਵੈਸੇ ਤਾਂ 1935 ਛਪੀ ਆ ਇਹ, ਉਹਨਾਂ ਦਾ ਉਤਾਰਾ ਕੀਤਾ ਹੋਇਆ, ਪਰ ਇਹਦੇ ਵਿੱਚ ਜਿਹੜੇ ਉਸ ਟਾਈਮ ਇਵੈਂਟ ਹੋਏ ਰਣਜੀਤ ਸਿੰਘ ਦੇ, ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦੀ ਕੋਰਟ ਵਿੱਚ, ਉਹਦੇ ਬਾਰੇ ਜ਼ਿਕਰ ਕੀਤਾ ਹੋਇਆ ਇਹਦੇ ਉੱਪਰ, ਇਹਦੇ ਵਿੱਚ ਨਾ। ਹਾਂਜੀ, ਠੀਕ ਹੈ ਜੀ। ਅਤੇ ਇਹ ਇੱਕ ਜਾਰਜ ਥੋਮਸ ਹੋਏ ਨੇ, ਉਹ ਜਦੋਂ ਉਸ ਖਿੱਤੇ 'ਚੋਂ ਲੰਘ ਰਹੇ ਸੀਗੇ ਅਤੇ ਉਹਨਾਂ ਨੇ ਦੇਖਿਆ ਵੀ ਉਹਨਾਂ ਨੇ ਬੇਸਿਕਲੀ ਇਸ ਕਿਤਾਬ ਦੇ ਵਿੱਚ ਜਿਹੜਾ ਸਿੱਖਾਂ ਦੀ ਪਰਸਨੈਲਿਟੀ ਕਹਿ ਲਓ ਜਾਂ ਸ਼ਖਸੀਅਤ ਕਹਿ ਲਓ, ਚਲੋ ਉਹਦੇ ਬਾਰੇ ਥੋੜ੍ਹਾ ਜ਼ਿਕਰ ਕੀਤਾ ਹੋਇਆ ਕਿ ਜਦੋਂ ਇਹ ਜਿਹੜੇ ਸਿੱਖ ਸੀਗੇ ਜਦੋਂ ਜੰਗ ਦੇ ਮੈਦਾਨ 'ਚੋਂ ਸੂਰਜ ਅਸਤ ਹੋਣ ਤੋਂ ਬਾਅਦ ਬਹਿੰਦੇ ਹੁੰਦੇ ਸੀਗੇ, ਦਰੀ ਵਿਛਾ ਕੇ ਬਹਿੰਦੇ ਸੀਗੇ ਔਰ ਕਿਸੇ ਉੱਚੀ ਚੀਜ਼ 'ਤੇ ਨਹੀਂ ਬਹਿੰਦੇ ਹੁੰਦੇ ਸੀਗੇ, ਅਤੇ ਫਿਰ ਇਹਨਾਂ ਨੇ ਦੇਖਣਾ ਵੀ ਇਹਨਾਂ ਦੇ ਕੜੇ ਪਾਏ ਹੁੰਦੇ ਸੀ, ਸਰਵਲੋਹ ਦੇ ਵੀ ਸੀ, ਚਾਂਦੀ ਦੇ ਵੀ, ਸੋਨੇ ਦੇ ਵੀ, ਔਰ ਇਹ ਹਮੇਸ਼ਾ ਛੋਲੇ ਖਾਂਦੇ ਹੁੰਦੇ ਸੀਗੇ। ਅਤੇ ਉਹ ਕਹਿੰਦੇ ਜਦੋਂ ਗਰਮੀ ਦੇ ਟਾਈਮ ਨਾ ਇਹਨਾਂ ਨੇ ਆਪਣੀ ਦਸਤਾਰ ਉਤਾਰ ਕੇ ਜਦੋਂ ਘੋੜੇ 'ਤੇ ਬਹਿਣਾ ਅਤੇ ਕਛਹਿਰਾ ਪਾਇਆ ਹੁੰਦਾ ਸੀ ਤੇੜ, ਅਤੇ ਉਹਨਾਂ ਦਾ ਸਰੀਰ ਉਹ ਕਹਿੰਦੇ ਇੱਦਾਂ ਚਿਜ਼ਲਡ ਹੁੰਦਾ ਸੀ ਨਾ ਕੋਪਰ ਵਰਗਾ, ਵੀ ਜਦੋਂ ਇਹ ਹਵਾ ਨਾਲ ਗੱਲਾਂ ਕਰਦਾ ਹੁੰਦਾ ਸੀਗਾ ਘੋੜਾ ਅਤੇ ਸਿੰਘ, ਉਹ ਕਹਿੰਦੇ ਵੀ ਇੱਦਾਂ ਦੇ ਬੰਦੇ ਮੈਂ ਸਾਰੇ ਉਸ ਸਬ ਕੋਂਟੀਨੈਂਟ 'ਚ ਇੱਦਾਂ ਦੇ ਸੋਲਜਰ ਨਹੀਂ ਦੇਖੇ ਹੈਗੇ ਮੈਂ। ਸੋ ਬੜਾ ਉਹ ਕੰਪਲੀਮੈਂਟ ਆ, ਜਿੱਥੇ ਉਹ ਆਪਾਂ ਹੋਰ ਵੀ ਆਪਣੀਆਂ ਕਈ ਸ਼ਿਕਾਇਤਾਂ ਨੇ ਉਹਨਾਂ ਨਾਲ, ਪਰ ਕਈ ਥਾਵਾਂ 'ਤੇ ਜਦੋਂ ਆਪਾਂ ਦੇਖਦੇ ਹਾਂ ਨਾ ਵੀ ਸਾਨੂੰ ਕਿੱਦਾਂ ਦੇਖਦੇ ਹੁੰਦੇ ਸੀਗੇ, ਉੱਥੋਂ ਫਿਰ ਆਪਾਂ ਨੂੰ ਆਪਾਂ ਆਪਣਾ ਪਿਛੋਕੜ ਲੱਭ ਸਕਦੇ ਹਾਂ, ਕਿਉਂਕਿ ਫਿਰ ਆਪਾਂ ਨੂੰ ਇਨ ਬਿਟਵੀਨ ਦਾ ਲਾਈਨਸ ਰੀਡ ਕਰਨਾ ਪੈਣਾ ਅਤੇ ਉਹ 'ਚੋਂ ਪਤਾ ਲੱਗੇਗਾ ਵੀ ਅਸੀਂ ਕੌਣ ਸੀਗੇ। ਵੀਰ ਜੀ, ਤੁਹਾਡੀਆਂ ਗੱਲਾਂ ਤੋਂ ਨਾ ਅੱਜ ਦਾ ਜੋ ਸਮਾਂ ਜੇ ਅੱਜ ਅਸੀਂ ਹੁਣ 21ਵੀਂ ਸਦੀ ਦੀ ਗੱਲ ਕਰ ਲਈਏ ਤਾਂ ਇਹਦੇ ਵਿੱਚ ਬਹੁਤ ਵੱਡੀਆਂ ਸੇਧਾਂ ਮਿਲਦੀਆਂ ਨੇ। ਅੱਜ ਕੱਲ੍ਹ ਦੇ ਨੌਜਵਾਨ ਅਸੀਂ ਦੇਖ ਲਈਏ ਤਾਂ ਨੌਜਵਾਨ ਲੱਗਦੇ ਨਹੀਂ, ਸੋਰੀ ਟੂ ਸੇ,
सॉरी टू से जे असीं पंजाब दे नौजवान गभरुआं दी जिहड़ी गल करदे हुंदे सीगे जां असीं योध्यां दी गल करदे हुंदे सी असीं उहनां दे उहनां नूं देख के उहनां नूं उहनां दीआं अक्खां दे विच अक्खां पा के देखदे आ तां कुछ होर ही गल्लां बयान हुंदियां ने। मैनू ना बहुत ध्यान नाल तुहाडा जवाब देना पैणा क्योंकि हो सकदा कईआं नूं वधिया ना लगे। जदों असीं नौजवानां नूं नाइस कह के मुखातिब होण लग पैंदे आ वी ही इज़ ए नाइस गाए उत्थे सारा ही काला माड़ा हो जाता। नौजवान इंटैलीजेंट हो सकता, स्ट्रोंग हो सकता, वैल बिल्ट हो सकता, नाइस भी हो सकता एट द एंड। पर जो आप पहले ही कहने लग पैंदे आ ना वे नाइस, फिर मैनू लगता हुंदा जिहड़ा नाइस शब्द है ना इस थोड़ा ये सोहल जिहा शब्द है, नाजुक शब्द है। यह मैं अपनी धियां लई वरतांगा, यह मैं अपनी माता लई वरतांगा, अपनी चाचियां ताइयां लई वरतांगा, पर मैं अपने पुत्र लई नहीं वरतांगा। मैं कहूँगा भी ही इज़ वैरी हैंडसम, ही इज़ वैरी स्ट्रोंग, ही इज़ वैरी इंटैलीजेंट, या ही इज़ नाइस टू। सो उत्थों जिहड़ी तुसीं गल कीती ना, क्योंकि जिहड़ी थोड़ी शिकायत आ अपने वीरां दी ओह बस इही शिकायत है। ओह वीर कहने आ, असीं योधे कहने आ, असीं कहने आ कि मतलब इस तरह दे नाल गल करन वाले कि गल सामने अख चक पा के जे गल करिए तां पता लगे कि किसे नाल गल कर रहे आ, कि ओह अज दे समय च तां रह ही रहे ने पर साडे इतिहास नूं वी नहीं भुला रहे। साडे नूं जो कह के बुलाया गया इन्हां किताबां दे विच, इवन ਸਾਡੀ ਕਮਿਊਨਿਟੀ ਤੇ ਜਿਨ੍ਹਾਂ ਨੇ ਰਾਜ ਕੀਤਾ ਉਹ ਵੀ ਸਾਨੂੰ ਇਸ ਤਰ੍ਹਾਂ ਦੇ ਨਾਲ ਕਹਿ ਗਏ ਨੇ। ਉਹ ਬ੍ਰਿਟਿਸ਼ ਵੀ ਉਹ ਗੋਰੇ ਵੀ ਜਦੋਂ ਕਿਤਾਬਾਂ ਲਿਖਦੇ ਸੀ ਤਾਂ ਉਹ ਸੂਰਮਿਆਂ ਦੀਆਂ ਗੱਲਾਂ ਕਰਦੇ ਹੁੰਦੇ ਸੀ। ਇਹ ਸੂਰਮਾ ਸ਼ਬਦ ਜਿਹੜਾ ਉਹ ਸਿਰਫ ਤੇ ਸਿਰਫ ਕਹਿਣ ਦੀ ਗੱਲ ਰਹਿ ਗਈ ਹੈ ਪਰ ਅਸਲ ਦੇ ਵਿੱਚ ਜਿਹੜੀ ਉਹ ਨਹੀਂ ਰਹਿ ਗਈ। ਪਰ ਇਹ ਕਿਤਾਬਾਂ ਪੜ੍ਹੀਆਂ ਜਾ ਸਕਦੀਆਂ ਨੇ, ਦੇਖਿਆ ਜਾ ਸਕਦਾ ਕਿਉਂਕਿ ਸਿਰਫ ਅੱਜ ਜੇ ਸਾਡੇ ਵਿਊਅਰਸ ਸਾਨੂੰ ਦੇਖ ਰਹੇ ਨੇ ਇਹ ਸਿਰਫ ਇੰਨੀਆਂ ਕਿਤਾਬਾਂ ਨਹੀਂ ਹੈਗੀਆਂ ਨੇ, ਇਹ ਬਹੁਤ ਸਾਰੀਆਂ ਕਿਤਾਬਾਂ ਨੇ ਪਰ ਅੱਜ ਵੀਰ ਜੀ ਥੋੜ੍ਹੀਆਂ ਜਿਹੀਆਂ ਕਿਤਾਬਾਂ ਲੈ ਕੇ ਆਏ ਨੇ ਤਾਂ ਕਿ ਇਹਨਾਂ ਦੇ ਨਾਲ ਬੈਠ ਕੇ ਅਸੀਂ ਦੱਸ ਸਕੀਏ ਕਿ ਇਸ ਤਰ੍ਹਾਂ ਦੀਆਂ ਕਿਤਾਬਾਂ ਵੀ ਐਗਜ਼ਿਸਟ ਕਰਦੀਆਂ ਨੇ। ਜੇ ਕੋਈ ਹੈਗਾ ਤਾਂ ਉਹ ਤੁਹਾਡੇ ਤੱਕ ਪਹੁੰਚ ਕਰ ਸਕਦਾ ਪਹਿਲੀ ਗੱਲ ਤਾਂ, ਕਿਉਂਕਿ ਸੰਭਾਲੀਆਂ ਜਾ ਰਹੀਆਂ ਨੇ। ਪਰ ਜੇ ਆਪਦੇ ਲੈਵਲ 'ਤੇ ਵੀ ਜੇ ਸਾਂਭਣ ਲੱਗ ਜਾਣ, ਹਰ ਕੋਈ ਆਪਣੀ ਆਪਣੀ ਜ਼ਿੰਮੇਵਾਰੀ ਸਾਂਭਣ ਲੱਗ ਜੇ, ਸਮਝਣ ਲੱਗ ਜੇ, ਤਾਂ ਮੈਨੂੰ ਲੱਗਦਾ ਕਿ ਇਤਿਹਾਸ ਬਚ ਗਿਆ ਜੀ। ਬਿਲਕੁਲ ਬਿਲਕੁਲ, ਮੈਂ ਇਹਨੂੰ ਇਸ ਤਰ੍ਹਾਂ ਸੋਚਦਾ ਹੁੰਦਾ ਜੀ ਵੀ ਜਿਹੜਾ ਇਹ ਮੈਂ ਦਿਖਾਵਾ ਹੀ ਕਰ ਰਿਹਾ, ਮੈਂ ਬੇਸਿਕਲੀ ਇਹ ਦਿਖਾਵਾ ਇਸ ਲਈ ਹੋ ਰਿਹਾ ਕਿਉਂਕਿ ਜਿਹੜੇ ਸਾਡੇ ਭੈਣ ਭਰਾ ਨੇ ਉਹ ਹੋਰ ਦਿਖਾਵੇ ਕਰ ਹੀ ਰਹੇ ਨੇ ਨਾ, ਕੱਪੜਿਆਂ ਦੇ ਕਰ ਰਹੇ ਨੇ, ਗੱਡੀਆਂ ਦੇ, ਘਰਾਂ ਦੇ ਕਰ ਰਹੇ ਨੇ, ਵੱਡੇ ਵੱਡੀਆਂ ਰਿਸੈਪਸ਼ਨਾਂ ਹੋ ਰਹੀਆਂ ਨੇ। ਜੇ ਇਹਨੂੰ ਦਿਖਾਵਾ ਹੀ ਮੰਨ ਲਓ, ਮੇਰੀ ਬੇਨਤੀ ਇਹ ਹੈ ਵੀ ਤੁਸੀਂ ਵੀ ਇਹ ਦਿਖਾਵਾ ਕਰੋ ਔਰ ਹਾਂਜੀ ਲਾਜ਼ਮੀ ਆ ਨਾ, ਔਰ ਤੁਸੀਂ ਵੀ ਚਾਰ ਚੀਜ਼ਾਂ ਸਾਂਭੋ ਤਾਂ ਕਰਕੇ ਆਪਣੇ 'ਚ ਉਹ ਇੱਕ ਫਿਰਤ ਪੈ ਜਾਵੇ ਸਾਂਭਣ ਦੀ। ਘਰਾਂ 'ਚ ਬੈਠ ਕੇ ਪਾਰਟੀਆਂ 'ਚ ਤੁਸੀਂ ਘਰਾਂ ਦੀਆਂ ਗੱਲਾਂ ਕੀਤੀਆਂ ਨੇ, ਤੁਸੀਂ ਗੱਲਾਂ ਕੀਤੀਆਂ ਨੇ ਕਿ ਅਸੀਂ ਗੱਲਾਂ ਕੱਪੜਿਆਂ ਦੀਆਂ ਕਰ ਰਹੇ ਹਾਂ, ਗੱਡੀਆਂ ਦੀਆਂ ਕਰ ਰਹੇ ਹਾਂ, ਕੱਲ੍ਹ ਨੂੰ ਅਸੀਂ ਇਹ ਦੇਖ ਕੇ ਖੁਸ਼ ਹੋਈਏ ਕਿ ਚਾਰ ਬੰਦੇ ਬੈਠੇ ਅਤੇ ਗੱਲਾਂ ਕਿਤਾਬਾਂ ਗੱਲਾਂ ਹੋ ਰਹੀਆਂ ਹੈ ਨਾ, ਇਤਿਹਾਸ ਦੀਆਂ ਹੋ ਰਹੀਆਂ ਨੇ, ਆਪਣੇ ਆਈਡੈਂਟੀਟੀ ਦੀਆਂ ਹੋ ਰਹੀਆਂ ਨੇ, ਕਿਰਦਾਰ ਦੀਆਂ ਹੋ ਰਹੀਆਂ ਨੇ, ਜੜ੍ਹਾਂ ਦੀਆਂ ਹੋ ਰਹੀਆਂ ਨੇ, ਹੈ ਨਾ। ਇੱਕ ਜਿਹੜੀ ਤੁਸੀਂ ਗੱਲ ਕੀਤੀ ਸੀ ਨਾ ਵੀ ਬੰਦੇ ਬੰਦੇ ਸਾਰੇ ਤਾਂ ਨਹੀਂ ਹੈਗੇ, ਆਪਣੇ ਬੰਦੇ ਬੜੇ ਤਕੜੇ ਨੇ ਹਲੇ ਵੀ। ਹਾਂ ਮੈਂ ਥੋੜ੍ਹਾ ਤੁਹਾਡਾ ਮੀਣਾ ਮੈਂ ਕਿਹਾ ਕਰੈਕਟ ਕਰ ਦੇਵਾਂ ਵੀ ਇੱਦਾਂ ਨਾ ਕਹੋ, ਹੈ ਨਾ। ਪਰ ਉਹਦੇ ਵਿੱਚ ਇਹ ਆ ਵੀ ਜਿਹੜਾ ਬੰਦਾ ਆ ਨਾ, ਦੂਸਰੇ ਬੰਦੇ ਨੂੰ ਉਹਦੇ ਕੋਲੋਂ ਭੈ ਆਉਣਾ ਚਾਹੀਦਾ, ਪਰ ਜਿਹੜਾ ਬੰਦਾ ਜਿਹਨੂੰ ਪਤਾ ਆ ਮੈਂ ਤਕੜਾ ਆ, ਉਹਦੀ ਜਿਹੜੀ ਸਟਰੈਂਥ ਹੈ ਉਹਦੇ ਕੰਟਰੋਲ 'ਚ ਹੋਣੀ ਚਾਹੀਦੀ ਹੈ। ਜਿੱਦਾਂ ਹੁਣ ਤੁਸੀਂ ਚਾਹੇ ਗੱਤਕੇ ਦੀ ਗੱਲ ਕਰ ਲਓ, ਟਾਈਕਵਾਂਡੋ, ਜੁਜਿਸੂ, ਜਿਹਦੀ ਮਰਜ਼ੀ ਗੱਲ ਕਰ ਲਓ, ਉਹ ਸਾਰੇ ਥਾਵਾਂ 'ਤੇ ਇਹੀ ਸਿਖਾਇਆ ਜਾਂਦਾ ਕਿ ਤੁਸੀਂ ਤਕੜੇ ਕਿੱਦਾਂ ਹੋਣਾ ਅਤੇ ਜਿਹੜੀ ਉਹ ਰਾ ਪਾਵਰ ਆ ਉਹਨੂੰ ਲੀਸ਼ ਕਿੱਦਾਂ ਕਰਨਾ ਆ। ਬੈਲੈਂਸ ਅਪਰੋਚ ਕਿਵੇਂ? ਹਾਂਜੀ, ਉਹ ਜਿਹੜੇ ਕਮਜ਼ੋਰ ਮਨ ਹੁੰਦੇ ਆ ਉਹ ਜਿੱਦਾਂ ਹੁਣ ਆਪਣੇ ਈਵਨ ਜਦੋਂ ਆਪਾਂ ਦੇਖਦੇ ਹਾਂ ਨਾ ਪਿਛਲੀ ਹਿਸਟਰੀ 'ਚ ਸਕੂਲ ਸ਼ੂਟਿੰਗਸ ਹੁੰਦੀਆਂ ਨੇ, ਉਹ ਕਦੀ ਤਕੜਾ ਬੰਦਾ ਨਹੀਂ ਕਰਦਾ, ਵੀਕ ਬੰਦਾ ਡੈਮੇਜ ਬਹੁਤ ਕਰਦਾ ਆ। ਜਿਹੜਾ ਸਟਰੋਂਗ ਬੰਦਾ ਉਹ ਜੇ ਉਹਨੇ ਆਪਣੀ ਸਟਰੈਂਥ 'ਤੇ ਲੀਸ਼ ਪਾਈ ਹੋਈ ਆ ਉਹ ਉੱਥੇ ਹੀ ਐਗਜ਼ਰਟ ਕਰਦਾ ਜਿੱਥੇ ਲੋੜ ਆ, ਐਵੇਂ ਨਹੀਂ ਜਾ ਕੇ ਮਾੜੇ ਨੂੰ ਡਰਾਉਂਦਾ ਉਹ। ਸੋ ਇਹ ਤੁਹਾਡੀ ਗੱਲ ਸਹੀ ਹੈ ਵੀ ਬਹੁਤ ਜ਼ਰੂਰੀ ਆ ਇਹ। ਬਿਲਕੁਲ, ਕਿਉਂਕਿ ਜਿਵੇਂ ਤੁਸੀਂ ਕਿਹਾ ਕਿ ਮੈਂ ਨਾ ਆਪਾਂ ਹਮੇਸ਼ਾ ਕਹਿੰਦੇ ਗੱਲ ਕਰਦੇ ਹਾਂ ਨਾ, ਜਦੋਂ ਆਪਾਂ ਕਹਿੰਦੇ ਹਾਂ ਬਹੁਤ ਏ
ਉਹਦੇ ਵਿੱਚੋਂ 100% ਦੀ ਗੱਲ ਆਪਾਂ ਨਹੀਂ ਕਰ ਰਹੇ ਹੁੰਦੇ ਪਰ ਬਹੁਤੀਆਂ ਗੱਲਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਰਹੀਆਂ ਨੇ ਪਰ ਵੀ ਜੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਆ ਕਿਉਂਕਿ ਜੇ ਕਿਸੇ ਨੇ ਕਿਤਾਬਾਂ ਪੜ੍ਹਨੀਆਂ ਵੀ ਹੈ ਦੇਖਣਾ ਉਹਨਾਂ ਦੇ ਬਾਰੇ ਤਾਂ ਤੁਹਾਡੀ ਵੈਬਸਾਈਟ ਨੂੰ ਵਿਜ਼ਿਟ ਕੀਤਾ ਜਾ ਸਕਦਾ ਜੀ banjaranubaid.com ਤੇ ਜਾਇਆ ਜਾ ਸਕਦਾ ਤੇ ਉੱਥੇ ਜਾ ਕੇ ਬਹੁਤ ਸਾਰੀਆਂ ਚੀਜ਼ਾਂ ਹੋਰ ਵੀ ਨੇ ਤੁਹਾਡੇ ਕੋਲ ਮੈਡਲਸ ਵੀ ਹੈਗੇ ਨੇ ਤੁਹਾਡੇ ਕੋਲ ਬਟਨਸ ਵੀ ਹੈਗੇ ਨੇ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉੱਥੇ ਜਾ ਕੇ ਦੇਖੀਆਂ ਜਾ ਸਕਦੀਆਂ ਉਹ ਕੱਲੀਆਂ ਚੀਜ਼ਾਂ ਨੂੰ ਫੋਟੋਗ੍ਰਾਫ ਕਰਨਾ ਉਹਨਾਂ ਨੂੰ ਦੇਖਣਾ ਉਹਨਾਂ ਨੂੰ ਵੈਬਸਾਈਟ ਤੇ ਅਪਲੋਡ ਕਰਨਾ ਇਹ ਵੀ ਇੱਕ ਬਹੁਤ ਵੱਡਾ ਆਪਣੇ ਆਪ ਦੇ ਵਿੱਚ ਟਾਸਕ ਆ ਹਾਂਜੀ ਪਰ ਮੈਂ ਟੀਵੀ ਵਗੈਰਾ ਥੋੜਾ ਘੱਟ ਦੇਖਦਾ ਕਿਉਂਕਿ ਸਮਾਂ ਨਹੀਂ ਲੱਗਦਾ ਮੇਰਾ ਨਾ ਮੈਨੂੰ ਫੋਟੋਗ੍ਰਾਫੀ ਦਾ ਸ਼ੌਕ ਆ ਸੋ ਮੇਰੇ ਇੱਕ ਦੋਸਤ ਨੇ ਸਨੀ ਖਰੋੜ ਉਹ ਵੀ ਮੇਰੀ ਹੈਲਪ ਕਰਦੇ ਨੇ ਰੀਸਰਚ ਅਤੇ ਜੈਸੀ ਧੰਜੂ ਜਿਹਨਾਂ ਨੇ ਅੱਜ ਆਉਣਾ ਸੀਗਾ ਅਤੇ ਉਹ ਵੀ ਉਹ ਕਿਉਂਕਿ ਹੀ ਇਜ਼ ਏ ਹਿਊਮਨ ਰਾਈਟ ਲਾਇਰ ਅਤੇ ਉਹਦੇ ਕਰਕੇ ਕਈ ਚੀਜ਼ਾਂ ਉਹ ਮੈਨੂੰ ਸਿਖਾ ਦਿੰਦੇ ਨੇ ਫਿਰ ਇਹਦੀ ਡਿਸਕ੍ਰਿਪਸ਼ਨ ਲੈ ਕੇ ਅਸੀਂ ਔਨਲਾਈਨ ਇਹਨਾਂ ਨੂੰ ਸਾਰਾ ਕੁਛ ਪਾ ਦਈਦਾ ਉੱਥੇ ਸੋ ਮੈਂ ਉਹਨੂੰ ਕਹਿੰਦਾ ਹੁੰਦਾ ਵੀ ਇਹ ਇਸ ਵਰਚੁਅਲ ਮਿਊਜ਼ੀਅਮ ਰਾਈਟ ਨਾਓ ਸੋ ਤੁਸੀਂ ਵੰਜਾਰਾ ਨੋਮੈਡ 'ਤੇ ਜਾ ਕੇ ਪਲੀਜ਼ ਉੱਥੇ ਜਾ ਕੇ ਦੇਖੋ ਔਰ ਕਾਫੀ ਮੈਜੋਰਟੀ ਕਿਤਾਬਾਂ ਦੀ ਪੀਡੀਐਫ ਪਈ ਹੋਈ ਹੈ ਉੱਥੇ ਤੋ ਤੁਸੀਂ ਪੜ੍ਹ ਸਕਦੇ ਹੋ ਜਾ ਕੇ ਸੋ ਇਹ ਕੰਮ ਤਾਂ ਕੀਤਾ ਜਾ ਰਿਹਾ ਨਾਲ ਨਾਲ ਤੁਸੀਂ ਤੰਜੂ ਸਾਹਿਬ ਦਾ ਜ਼ਿਕਰ ਕੀਤਾ ਅਸੀਂ ਉਹਨਾਂ ਨੂੰ ਤੁਹਾਨੂੰ ਬਹੁਤ ਸਾਰੇ ਪਲੈਟਫਾਰਮਸ 'ਤੇ ਸੁਣ ਵੀ ਚੁੱਕੇ ਹਾਂ ਈਵਨ ਜਦੋਂ ਆਈਡੈਂਟੀ ਦੀ ਹੁਣੇ ਤੁਸੀਂ ਗੱਲ ਕੀਤੀ ਹੈ ਮਿਊਜ਼ੀਅਮ ਦੀ ਤੁਸੀਂ ਗੱਲ ਕੀਤੀ ਹੈ ਅਤੇ ਉਹਨੂੰ ਲੈ ਕੇ ਵੀ ਤੁਸੀਂ ਅੱਗੇ ਆ ਰਹੇ ਹੋ ਗੱਲ ਕਰ ਰਹੇ ਹੋ ਈਵਨ ਮੈਂ ਦੇਖ ਰਹੀ ਸੀ ਕਿ ਕੈਲਗਰੀ ਤੱਕ ਤੁਸੀਂ ਇਹਨੂੰ ਲੈ ਕੇ ਇਨਫੋਰਮੇਸ਼ਨ ਪਹੁੰਚਾ ਰਹੇ ਹੈਗੇ ਹਾਂ ਜਦੋਂ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਕਿ ਸਾਊਥ ਏਸ਼ੀਅਨ ਹੁਣ ਟੀਵੀ ਚੈਨਲ ਹੋਵੇ ਰੇਡੀਓ ਸਟੇਸ਼ਨ ਹੋਵੇ ਨਿਊਜ਼ ਪੇਪਰ ਹੋਵੇ ਚਾਹੇ ਕੋਈ ਈਵਨ ਸਰਕਾਰੀ ਬੰਦੇ ਆ ਕੇ ਰਾਊਂਡ ਟੇਬਲ ਵੀ ਕਰਦੇ ਹੋਣ ਤਾਂ ਉਹਦੇ ਉੱਤੇ ਸਾਨੂੰ ਜਿਹੜੀ ਨੋਟੀਫਿਕੇਸ਼ਨ ਆਉਂਦੀ ਹੈ ਉਹਦੇ ਉੱਤੇ ਸਾਊਥ ਏਸ਼ੀਅਨ ਰਾਊਂਡ ਟੇਬਲ ਸਾਊਥ ਏਸ਼ੀਅਨ ਮੀਟਿੰਗ ਇਹ ਕਿਹਾ ਜਾਂਦਾ ਸਾਊਥ ਏਸ਼ੀਅਨ ਵਰਡ ਜਿਹੜਾ ਬਹੁਤ ਵਰਤਿਆ ਜਾਂਦਾ ਪਰ ਹੁਣ ਇਹ ਕਹਾਣੀ ਜਿਹੜੀ ਹੈ ਸਾਊਥ ਏਸ਼ੀਅਨ ਆਮ ਨੋਟ ਸਾਊਥ ਏਸ਼ੀਅਨ ਇਹ ਸ਼ੁਰੂ ਕਿਵੇਂ ਹੋਈ ਇਹ ਸ਼ੁਰੂ ਇੱਦਾਂ ਹੋਈ ਜੀ ਵੀ ਮੈਂ ਇੱਕ ਕਾਫੀ ਪੜ੍ਹੇ ਲਿਖੇ ਸੱਜਣ ਸੀਗੇ ਉਹ ਪੀ ਐੱਚ ਡੀ ਸੀਗੇ ਮੈਂ ਉਹਨਾਂ ਨਾਲ ਗੱਲ ਕਰ ਰਿਹਾ ਸੀਗਾ ਅਤੇ ਮੈਂ ਉਹਨਾਂ ਨੂੰ ਇੱਕ ਦੋ ਸਵਾਲ ਕੀਤੇ ਅਤੇ ਉਹ ਸਵਾਲ ਸਾਡੇ ਚੱਲਦੇ ਰਹੇ ਉਹ ਜਦੋਂ ਜਾਣ ਲੱਗੇ ਨਾ ਉਹ ਕਹਿੰਦੇ ਸੁਜੈਸਟ ਯੂ ਸਮਥਿੰਗ ਮੈਂ ਕਿਹਾ ਹਾਂਜੀ ਉਹ ਕਹਿੰਦੇ ਵੀ ਆਲ ਸੁਜੈਸਟ ਯੂ ਸ਼ੁਡਨ ਟਾਕ ਟੂ ਮੱਚ ਅਤੇ ਮੈਨੂੰ ਨਾ ਉਹ ਮੈਂ ਇੱਦਾਂ ਤਾਂ ਨਹੀਂ ਕਹੂੰਗਾ ਵੀ ਕੋਈ ਵੀ ਥਰੈਟ ਸੀਗੀ ਮੇਰੇ ਲਈ ਕਿਉਂਕਿ ਇੱਦਾਂ ਤਾਂ ਮੈਂ ਤਾਂ ਕਿਸੇ ਨੂੰ ਉਂਗਲ ਨਹੀਂ ਚੱਕਣ ਦਿੰਦਾ ਬਟ ਉਹ ਮੈਨੂੰ ਚੰਗਾ ਨਹੀਂ ਲੱਗਾ ਉਹ ਅਤੇ ਉਹ ਫਿਰ ਮੈਂ ਨਾ ਮੈਂ ਕਿਹਾ ਪਰ ਇਹਦੇ ਵਿੱਚ ਗੱਲ ਕੀ ਆ ਕਿਉਂਕਿ ਇਹ ਸ਼ਬਦ ਮੈਨੂੰ ਬਹੁਤ ਚਿਰ ਤੋਂ ਬੋਦਰ ਕਰ ਰਿਹਾ ਸੀਗਾ ਪਰ ਮੈਂ ਜਿੰਨਾ ਵੀ ਗੱਲ ਕਰਨੀ ਉਹਨਾਂ ਨੇ ਕਹਿਣਾ ਦੇਖੋ ਸਾਡਾ ਰੁਜ਼ਗਾਰ ਆ ਜਾਂ ਜਿੱਥੇ ਅਸੀਂ ਪੜ੍ਹਾਉਂਦੇ ਹਾਂ ਉੱਥੇ ਬੜੀ ਇਹ ਜਿਹੜੀ ਟਰਮ ਇਜ਼ ਵੈਰੀ ਪ੍ਰੈਵਲੈਂਟ ਹੈ ਨਾ ਅਤੇ ਮੈਂ ਕਹਿਣਾ ਵੀ ਪਰ ਇਹ ਸੋ ਜਦੋਂ ਮੈਂ ਉਹਦੇ ਬਾਰੇ ਪੜ੍ਹਿਆ ਥੋੜ੍ਹਾ ਜਿਹਾ ਮੈਨੂੰ ਇਹ ਨਹੀਂ ਲੱਭਿਆ ਵੀ ਇਹ ਟਰਮ ਕੋਇਨ ਕਿਹਨੇ ਕੀਤੀ ਆ ਇੱਕ ਪੀ ਕੋਹਿਨ ਹੋਏ ਨੇ ਉੱਧਰੋਂ ਅਮੈਰੀਕਾ ਤੋਂ ਉਹਨਾਂ ਨੇ ਪਾਪੂਲਰਾਈਜ਼ ਕੀਤੀ ਕਾਫੀ ਟਰਮ ਇਹ ਪਰ ਇਹਦਾ ਓਰੀਜਨ ਨਹੀਂ ਮੈਨੂੰ ਪਤਾ ਲੱਗਾ ਵੀ ਆਪਾਂ ਕਹਿੰਦੇ ਫਲਾਨੇ ਬੰਦੇ ਨੇ ਫਲਾਨੀ ਟਰਮ ਕੋਇਨ ਕੀਤੀ ਹੈ ਨਾ ਸੋ ਜਦੋਂ ਮੈਂ ਹੋਰ ਪੜ੍ਹਿਆ ਉਹਦੇ ਬਾਰੇ ਜਦੋਂ ਜਿਹੜਾ ਆਪਣਾ ਸਫ਼ਰ ਹੈ ਨਾ ਕੈਨੇਡਾ ਦਾ ਜੇ ਆਪਾਂ ਕੈਨੇਡਾ 'ਤੇ ਫੋਕਸ ਕਰੀਏ ਉਹ ਹਿੰਦੂ ਪਾਕੀ ਈਸਟ ਇੰਡੀਅਨ ਇੰਡੋ ਕਨੇਡੀਅਨ ਫਿਰ ਮਸੀ ਮੈਂ ਕਹਿੰਦਾ ਹੁੰਦਾ ਵੀ ਵਾਹਿਗੁਰੂ ਦੀ ਮਿਹਰ ਨਾਲ ਜਿਹੜਾ ਹਿੰਦੂ ਆ ਉਹ ਹਿੰਦੂ ਕਨੇਡੀਅਨ ਹੋਇਆ ਜਿਹੜਾ ਮੁਸਲਮਾਨ ਹੈ ਉਹ ਮੁਸਲਮਾਨ ਕਨੇਡੀਅਨ ਹੋਇਆ ਜਿਹੜਾ ਸਿੱਖ ਹੈ ਉਹ ਸਿੱਖ ਕਨੇਡੀਅਨ ਹੋਇਆ ਸੋ ਇਹ ਕੌਣ ਲੋਕ ਨੇ ਜਿਹੜੀ ਉਹ ਉਸ ਆਈਡੈਂਟੀ ਨੂੰ ਰੇਜ਼ ਕਰਨਾ ਚਾਹੁੰਦੇ ਨੇ ਅਤੇ ਸਾਰਿਆਂ ਨੂੰ ਇਕੱਠਾ ਹਮੋਜਨਾਈਜ਼ ਕਰਕੇ ਉਹਨੂੰ ਸਾਊਥ ਏਸ਼ੀਅਨ ਬਣਾਉਣਾ ਚਾਹੁੰਦੇ ਆ ਜੇ ਤਾਂ ਇਕੱਲੀ ਪੈਸੇ ਦੀ ਗੱਲ ਆ ਫਿਰ ਤਾਂ ਮੈਂ ਕਹਿੰਦਾ ਹੁੰਦਾ ਯਾਰ ਨਾ ਕਰੋ ਇੱਦਾਂ ਹੈ ਨਾ ਪਰ ਜੇ ਕੋਈ ਹੋਰ ਉਹਨਾਂ ਦੀ ਮਨਸ਼ਾ ਹੈ ਫਿਰ ਚੰਗੀ ਗੱਲ ਨਹੀਂ ਹੈਗੀ ਇਹ ਹੁਣ ਸਾਊਥ ਏਸ਼ੀਅਨ ਵਰਲਡ ਦੇ ਨਾਲ ਤੁਹਾਨੂੰ ਸ਼ਿਕਾਇਤ ਕੀ ਹੈ ਸ਼ਿਕਾਇਤ ਇਹ ਹੈ ਜੀ ਵੀ ਮੈਂ ਫਿਰ ਆਪਣੇ ਆਪ ਨੂੰ ਕਨੇਡੀਅਨ ਕਹਾਂ ਕਿ ਨੌਰਥ ਅਮੈਰੀਕਨ ਕਹਾਂ ਸੋ ਜਿਹੜਾ ਉਹਨਾਂ ਦਾ ਆਰਗੂਮੈਂਟ ਇਹ ਆ ਕਿ ਇਸ ਇਨਕਲੂਸਿਵ ਟਰਮ ਅਤੇ ਮੇਰਾ ਆਰਗੂਮੈਂਟ ਜਾਂ ਸਾਡਾ ਆਰਗੂਮੈਂਟ ਇਹ ਆ ਵੀ ਇਸ ਰੇਸਿਸ ਇਸ ਡਿਵਾਈਸਿਵ ਅਤੇ ਇਟ ਰੇਸਿਸ ਆਰ ਆਈਡੈਂਟੀ ਸਾਡੀ ਸ਼ਿਕਾਇਤ ਇਹ ਆ ਤੁਸੀਂ ਕਿਸੇ ਵੀ ਇਹ ਜਰਮਨ ਕਨੇਡੀਅਨ ਨੂੰ ਇਹ ਬ੍ਰਿਟਿਸ਼ ਕਨੇਡੀਅਨ ਨੂੰ ਜਾਂ ਪੋਲਿਸ਼ ਕਨੇਡੀਅਨ ਨੂੰ ਤੁਸੀਂ ਉਹਨਾਂ ਨੂੰ ਇੱਦਾਂ ਨਹੀਂ ਵੰਡੋਂਗੇ ਬਈ ਇਹ ਈਸਟਰਨ ਯੂਰਪੀਅਨ ਆ ਵੈਸਟਰਨ ਯੂਰਪੀਅਨ ਆ ਤੁਸੀਂ ਇੱਦਾਂ ਵੰਡ ਨਹੀਂ ਕਰਦੇ ਫਿਰ ਇਹ ਵੰਡ ਜਿਹੜੇ ਇਹਨੂੰ ਫਿਰ ਮੈਂ ਨਾ ਇਹਨੂੰ ਥੋੜ੍ਹਾ ਹਲਕਾ ਜਿਹਾ ਫਿਰ ਮੈਨੂੰ ਮਿਹਣਾ ਮਾਰਨਾ ਪੈਂਦਾ ਵੀ ਜਿਹੜੇ ਅਸੀਂ ਭੂਰੇ ਰੰਗ ਦੇ ਲੋਕ ਥਰਡ ਵਰਲਡ ਕੰਟਰੀ 'ਚੋਂ ਆਏ ਹੋਏ ਹਾਂ ਇਹ ਤੁਸੀਂ ਸੁਗਾਤ ਸਾਨੂੰ ਦੇਣਾ ਚਾਹੁੰਦੇ ਹੋ ਵੀ ਸਾਡੇ ਨਾਲ ਇਹੀ ਉੱਥੇ ਹੁੰਦਾ ਰਿਹਾ ਇਹੀ ਇੱਥੇ ਹੋ ਰਿਹਾ ਵੀ ਕਿਸੇ ਤਰ੍ਹਾਂ ਇਹਨਾਂ ਦੀ ਆਈਡੈਂਟੀ ਰੇਸ ਕਰ ਦਿੱਤੀ ਜਾਵੇ ਸੋ ਸ਼ਿਕਾਇਤ ਉਹ ਆ ਉਸ ਸ਼ਬਦ ਤੋਂ ਜਦੋਂ ਅਸੀਂ ਨਹੀਂ ਚਾਹੁੰਦੇ
साढ़े ते काते पाया जाता है। और एक चीज़ मैं कहना हूं ना, ओ, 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 बारे मैं वेरी फर्म वो बारे ये है भी जो साढ़े बच्चे सानू आके कहते ना भी डैड आ मैं साउथ एशियन, फिर मैं गाल अंगन शब्द लगता वो उन्होंने कहना चाहिए भी दे आर कनेडियन पीरियड। पर हले आप उस सफर वाल हले तय नहीं हो रहा ना, हले आप सफर शुरू होया हो सो हले आप कह रहे सिख कनेडियन। सो मैं सोचता भी एक दिन आप इदा कहीए भी वी आर प्राउड कनेडियन जे आप इतने रहने। सो ये लड़ाई थोड़ी कली सिख कनेडियन नहीं, यह है कि मुस्लिम कनेडियन, हाँ जी मैं हिंदू कनेडियन जी जी। सो वो चीजा सारे अपनी अपनी आइडेंटिटी जी लैके तुरन, क्योंकि ये पता किदा ये अपना अर्श भी जिदा नेचर की खूबसूरती है। ये तुसी एक गेंदा लै लो, एक गुलाब लै लो, हुण तुसी इदा थोड़ी भी उन्होंने नाम एक रख दूंगे, तुसी उन्होंने फ्लावर तो कह सकते हो पर जो आइडेंटिफाई हुंदा उन्होंने अपनी अपनी इंडिविजुअल खूबसूरती आ, है ना। तुसी मैं बहुत रिस्पैक्टफुली कहन लगा भी तुसी ना, क्योंकि वो काफ़ी हरेक नूं समझ लगती आ और हरेक मेरे नाल सहमत है इस गल ते, तुसी कदी भी जिहड़ी साडी रिस्पैक्टेड ज्यूइश कम्यूनिटी आ उन्हूं मिडल ईस्टर्न नहीं कहोगे, या तुसी इदा करो कह के दिखा दो भी दे आर अरब्स, तुसी कह के विखाओ, तुसी क्यों नहीं कहिंदे फिर, है ना। सो जे तुसी जे तुसी उत्थे नहीं कह सकदे फिर तुसी या तो तुसी उत्थे भी कहो फिर असीं अंडरस्टैंड करिए भी इक्वालिटी हो रही हरेक पासे, जिहड़ा साडे सत्कारक सत्कारयोग जिहड़ी ज्यूइश कम्यूनिटी है तुसी उन्होंने भी मिडल ईस्टर्न कह दिंदे हो, असीं कहिंदे चलो ठीक है सानू भी साउथ एशियन कहता इस ओके कोई गल नहीं। इतने असं साडे व्यूअर्स नूं थोड़ा जिहा आइडिया दे दईए कि जदों असीं गल करदे आं साउथ एशियन म्यूजियम की 2020 जे मैं गलत नहीं तो जिनिसम उन्होंने अनाउंसमेंट की सी जदों इलैक्शनस जिहड़ियां ने होणियां कि साउथ एशियन एक म्यूजियम जिहड़ा वो बनना, तो उस तो बाद जित भी गए NDP वाले जॉन होल्डन की सरकार हुंदी सी, तो उस तो बाद यह गल जिहड़ी आ लटकदी लटकदी आई क्योंकि चाइनीज़ एक म्यूजियम ऑलरेडी बन गया तो वधिया गल है जिहड़ी वो बननी चाहिए है। उस तो बाद जदों इस म्यूजियम की गल आई तो एक मीटिंग ਦੀ ਗਈ 130 ਬੰਦਿਆਂ ਦੀ ਮੀਟਿੰਗ ਸੀ ਤੇ ਉਸ ਮੀਟਿੰਗ ਦੇ ਵਿੱਚ ਤੁਸੀਂ ਵੀ ਉੱਥੇ ਸ਼ਾਮਲ ਸੀਗੇ ਤੇ ਉੱਥੇ ਸਾਨੂੰ ਸਿਰਫ ਏਜੰਡਾ ਦੱਸ ਦਿੱਤਾ ਗਿਆ ਕਿ ਆ ਚੱਕੋ ਜੀ ਇਹ ਮਿਊਜ਼ੀਅਮ ਬਣ ਰਿਹਾ ਜੀ ਸਾਊਥ ਏਸ਼ੀਅਨ ਮਿਊਜ਼ੀਅਮ, ਤੇ ਉੱਥੇ ਸਾਊਥ ਏਸ਼ੀਅਨ ਮਿਊਜ਼ੀਅਮ ਦੀ ਟਰਮ ਨੂੰ ਲੈ ਕੇ ਉਹਦੇ ਨਾਮ ਨੂੰ ਲੈ ਕੇ ਜਿਹੜੀ ਗੱਲਬਾਤ ਸ਼ੁਰੂ ਹੋਈ ਜਿਹੜੀ ਹਜੇ ਤੱਕ ਲਟਕ ਰਹੀ ਹੈ ਕਿ ਇਹ ਗੱਲਬਾਤ ਹੋਣੀ ਲਾਜ਼ਮੀ ਹੈ, ਇਹਦਾ ਨਾਮ ਬਦਲਣਾ ਚਾਹੀਦਾ ਹੈ, ਕਿਉਂ ਬਦਲਣਾ ਚਾਹੀਦਾ ਹੈ, ਸਾਰੀ ਗੱਲਬਾਤ ਉਦੋਂ ਦੀ ਸ਼ੁਰੂ ਹੋਈ ਹੋਈ ਹੈ। ਸੋ ਸਿਰਫ ਤੇ ਸਿਰਫ ਹੁਣ ਮਿਊਜ਼ੀਅਮ ਤੇ ਆ ਕੇ ਗੱਲ ਲੜੀ ਹੋਈ ਹੈ ਕਿ ਹੁਣ ਮਿਊਜ਼ੀਅਮ ਦਾ ਨਾਮ ਜੇ ਸਾਊਥ ਏਸ਼ੀਅਨ ਨਹੀਂ ਹੋਏਗਾ ਤਾਂ ਮਿਊਜ਼ੀਅਮ ਬਣ ਜਾਣਾ ਚਾਹੀਦਾ ਜੀ। देखो जी आ जिदा आप इकट्ठा कर रहे हैं ना, आप इंपोर्टेंस समझते हैं म्यूजियम की, ये तो कोई दो रावं है ही नहीं बे अपन जी जड़ा कायम रखने की पछाण की की लोड़ आ। पर जी तुम गल की ना भी चाइनीज़ म्यूजियम बनया, असी उन्होंने परसनली मुबारक भेजी चाइनीज़ म्यूजियम, वो मेरी हले भी उत्थे उन्होंने ना सोशल मीडिया से पई होनी आ बी वी कंग्रेचुलेट यू। पर गल यह आ भी जी सा BC सूबा सरकार है या कनेडियन सरकार है उन्होंने वह नाम ईस्ट एशियन म्यूजियम काते नहीं रखे, वो काफ़ी मुल्क जो इंडोनेशिया या जे मलेशिया जे उधरले मुल्क से ना सारे वे आ जाने से। पर अगेन उही जी गल है कि चाइनीज़ गवर्नमेंट विल नॉट अलाउ इट, वो अपने आप नूं एज़ ईस्ट एशियन नहीं आइडेंटिफाई करते। सो जे तुसी उत्थे इदा करते हो फिर तुसी साडे नाल तक्का ना ना करो हुण। सो जदों सानू उत्थे सद्या गया तो उत्थे भी साडा एक ही जिदा क्वेश्चन सीगा कंप्लेंट सीगी साडी बेनती सीगी भी जे तुसी वो जिहड़ा म्यूजियम आ असीं बहुत खुश हां उहनां दा म्यूजियम बणिया पर जे तुसी उत्थे ईस्ट एशिया नहीं रख्या फिर सानू साउथ एशिया च काहते तुसी जकड़न डए हो तुसी। वैसे जे आपां बहुत साफ जे शब्दां च गल कहनी होवे ना उदा तो भाईचारा बने वेरी गुड, पर आपू पता है भी जेडे 8 मुल्क आ इन्ह की अपनी सांझ किन्नी क्या। मैं नाम लै दिना बेशक अफगानिस्तान की श्रीलंका न किन्नी सांझ आ, नेपाल की पाकिस्तान न किन्नी सांझ आ, भूटान की मालदीव न किन्नी सांझ आ, उत्थे अपन पता की हो रहा, एक बंदा अप्रैस कर रहा तो दूजा अप्रैसर आ। और ये जोड़ा शब्द आ मैनू ये कह रहा कि जिन्हें थानू अप्रैस किया तुसी उहदे नाल जशन मनाओ, तो मैं नहीं चाहुंदा ये। हालांकि मेरी किसी भी धर्म ना फिरके ना कोई उदा मुखालफत नहीं हैगी, पर तुसी मैनू टर्म नहीं दे सकदे एक, मतलब ये तो यही हो गया ना भी जो हिटलर दे टाइम होया और जिन्हां नाल होया उन्हां नू तुसी कह रहे हो भी तुहाडे दोनों का असीं इकट्ठिआं दा म्यूजियम बनाउणा आ, वैसे ही गल नहीं लॉजिकल लगती। ਹੁਣ ਤੁਹਾਡੇ ਤੋਂ ਪਹਿਲਾਂ ਵੀ ਕਿਸੇ ਨੇ ਵਿਰੋਧਤਾ ਕੀਤੀ ਔਰ ਯੂ ਆਰ ਦ ਫਰਸਟ ਵਨ?
ਮੇਰੇ ਖਿਆਲ ਕੀਤੀ ਹੋਗੀ, ਜ਼ਰੂਰ ਕੀਤੀ ਹੋਣੀ ਹੈ ਕਿਸੇ ਨੇ। ਹੁਣ ਤੁਹਾਡੇ ਨਾਲ ਕਿੰਨੇ ਕੁ ਲੋਕ ਆਲਰੇਡੀ ਇਸ ਗੱਲ ਦੀ ਹਾਮੀ ਭਰਦੇ ਨੇ ਕਿ ਇਹਦਾ ਨਾਂ ਸਾਊਥ ਏਸ਼ੀਆ ਨਹੀਂ ਹੋਣਾ ਚਾਹੀਦਾ? ਹਾਮੀ ਦਾ ਇੱਦਾਂ ਹੈ ਜੀ, ਨੰਬਰ ਮੈਂ ਤਾਂ ਨਹੀਂ ਦੱਸਦਾ ਹੁੰਦਾ ਕਿਉਂਕਿ ਪਹਿਲਾਂ ਤਾਂ ਮੈਨੂੰ ਆਪ ਨਹੀਂ ਪਤਾ, ਪਰ ਜਿਹੜੇ ਸਾਡਾ ਇੱਕ ਸਰਕਲ ਬਣਿਆ ਹੋਇਆ ਸੀ ਉਹ 23 ਬੰਦੇ ਆ ਟੋਟਲ, 3 ਆਇਡੈਂਟੀਫਾਈਡ ਮੈਂ ਕਹਿੰਦਾ ਹੁੰਦਾ ਜੀ, ਤੇ 20 ਦਾ ਨਹੀਂ ਪਤਾ ਹੈਗਾ, ਉਹ ਮੋਰੇ ਨਹੀਂ ਆਉਣਾ ਚਾਹੁੰਦੇ ਉਹ। ਪਰ ਜਿੰਨਾ ਵੀ ਮੈਂ ਗੱਲ ਕਰਦਾ ਨਾ, ਜਿੰਨਾ ਮੈਂ ਇੱਕ ਵਾਰੀ ਗੱਲ ਕਰ ਲੈਂਦਾ ਜਾਂ ਜਿਹੜਾ ਆਪ ਗੱਲ ਕਰਦਾ ਕੋਈ ਮੇਰੇ ਨਾਲ ਕਰ ਲੈਂਦਾ, ਉਹ ਇੱਕ ਵਾਰੀ ਇਹਦੇ ਬਾਰੇ ਵਿਚਾਰਦਾ ਜ਼ਰੂਰ ਆ, ਚਾਹੇ ਉਹ ਮੇਰੇ ਨਾਲ ਅਗਰੀ ਹੋਵੇ ਨਾ ਹੋਵੇ, ਸਾਡੇ ਨਾਲ ਬੇਸ਼ੱਕ ਨਾ ਅਗਰੀ ਹੋਵੇ, ਪਰ ਇੱਕ ਵਾਰੀ ਵਿਚਾਰੇ ਜ਼ਰੂਰ ਵੀ ਜਿਹੜੀ ਤੁਹਾਡੀ ਆਇਡੈਂਟੀਟੀ ਆ। ਤੁਸੀਂ ਦੇਖੋ ਜਦੋਂ ਆਪਾਂ ਨੂੰ ਇੱਥੇ ਹਿੰਦੂ ਅਤੇ ਪਾਕੀ ਕਿਹਾ ਜਾਂਦਾ ਸੀਗਾ, ਹਾਲਾਂਕਿ ਦੋ ਲਫ਼ਜ਼ ਵੈਰੀ ਪਿਓਰ, ਹਿੰਦੂ ਲਫ਼ਜ਼ ਬਹੁਤ ਪਿਓਰ ਆ, ਪਾਕੀ ਤਾਂ ਪਾਕ ਪਿਓਰ ਆ, ਅੱਜ ਦੀ ਡੇਟ 'ਚ ਆਪਾਂ ਉਹਨੂੰ ਕਹਿੰਦੇ ਵੀ ਦੈਟ ਵਾਜ਼ ਰੇਸਿਜ਼ਮ, ਸਾਡੇ ਨਾਲ ਸਿੱਖਾਂ ਨਾਲ ਮੁਸਲਮਾਨਾਂ ਨਾਲ ਰੇਸਿਜ਼ਮ ਹੋ ਰਿਹਾ ਸੀ, ਉਹਨਾਂ ਨੂੰ ਹਿੰਦੂ ਕਿਹਾ ਜਾ ਰਿਹਾ ਸੀ, ਹਿੰਦੂ ਅਤੇ ਸਿੱਖ ਨਾਲ ਰੇਸਿਜ਼ਮ ਹੁੰਦਾ ਸੀ ਉਹਨੂੰ ਪਾਕੀ ਕਿਹਾ ਜਾ ਰਿਹਾ ਸੀਗਾ। ਇੱਦਾਂ ਹੀ ਕਿਸੇ ਦਿਨ ਅੱਜ ਤੋਂ 50 ਸਾਲ ਬਾਅਦ ਜੇ ਆਪਾਂ ਇਹਨੂੰ ਦਰੁਸਤ ਨਾ ਕੀਤਾ ਟਰਮ ਨੂੰ, ਇੱਦਾਂ ਹੀ ਹੋਣਾ ਵੀ ਜਿਹੜਾ ਸਾਊਥ ਏਸ਼ੀਆ ਸ਼ਬਦ ਸੀਗਾ ਇਹ ਵੀ ਇੱਕ ਤਰ੍ਹਾਂ ਦੀ ਜਿਹੜੀ ਨਾ ਕਲੋਨੀਅਲ ਟਰਮ ਸਾਡੇ 'ਤੇ ਥੋਪੀ ਗਈ ਸੀਗੀ। ਹੁਣ ਮੈਂ ਅਗੇਨ ਬਹੁਤ ਰਿਸਪੈਕਟਫੁਲੀ ਕਹਿਣ ਲੱਗਾ ਵੀ ਜਿਹੜੇ ਰੈਜ਼ੀਡੈਂਸ਼ੀਅਲ ਸਕੂਲ ਨੇ ਉਹ ਕਿਹਨਾਂ ਦੇ ਰੈਜ਼ੀਡੈਂਸ਼ੀਅਲ ਸਕੂਲ ਨੇ, ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਕਹਿਣ ਲੱਗਾ, ਪਰ ਫਿਰ ਵੀ ਮੈਨੂੰ ਟੂ ਮੇਕ ਏ ਪੁਆਇੰਟ, ਉਹਦੇ ਅੱਗੇ ਤੁਸੀਂ ਕੈਥੋਲਿਕ ਜਾਂ ਕ੍ਰਿਸਚਨ ਲਾਓਗੇ? ਮਤਲਬ ਈਵਨ ਸਾਡੀ ਸਰਕਾਰ ਲਾਊਗੀ? ਸੋ ਜਿਹੜਾ ਨੇਟਿਵ ਉਹਨਾਂ ਰੈਜ਼ੀਡੈਂਸ਼ੀਅਲ ਸਕੂਲਾਂ 'ਚ ਰਹਿੰਦਾ ਆ ਔਰ ਜਿਹੜਾ ਰਹਿ ਕੇ ਆਇਆ ਹੋਇਆ ਔਰ ਜਿਉਂਦੇ ਨੇ ਇਸ ਟਾਈਮ, ਜਦੋਂ ਉਹਨਾਂ ਦੀ ਗਾਹਾਂ ਦੀ ਔਲਾਦ ਨੇ ਹਿਸਟਰੀ ਪੜ੍ਹਨੀ ਆ, ਉਹਨਾਂ ਨੇ ਕਹਿਣਾ ਬਈ ਉਹ ਤਾਂ ਵੀ ਸਾਡੇ ਹੀ ਰੈਜ਼ੀਡੈਂਸ਼ੀਅਲ ਸਕੂਲ ਸੀਗੇ, ਅਸੀਂ ਉਹ ਕੁੱਟਿਆ, ਅਸੀਂ ਆਪਣੇ ਆਪ ਨੂੰ ਮਾਰਿਆ, ਹਿਸਟਰੀ ਉਹਨਾਂ ਨੇ ਇੱਦਾਂ ਪੜ੍ਹਨੀ ਆ। ਸੋ ਇਹ ਇੱਕ SFU ਦੇ ਪ੍ਰੋਫੈਸਰ ਨੂੰ ਮੈਂ ਜਦੋਂ ਨਾ ਸਾਡੀ ਗੱਲਬਾਤ ਹੋ ਰਹੀ ਸੀਗੀ ਅਤੇ ਉਹ ਮੈਨੂੰ ਕਹਿੰਦੇ ਵੀ ਆਮ ਓਕੇ ਵਿਦ ਦ ਟਰਮ ਸਾਊਥ ਏਸ਼ੀਅਨ, ਅਤੇ ਉਹ ਮੇਰੇ ਤੋਂ ਕਾਫੀ ਛੋਟੇ ਨੇ, ਮੇਰੇ ਖਿਆਲ ਤੁਹਾਡੀ ਉਮਰ ਦੇ ਨੇ, ਹੈ ਨਾ, ਮੈਂ ਨਾਮ ਨਹੀਂ ਲੈਣਾ ਉਹਨਾਂ ਦਾ। ਮੈਂ ਕਿਹਾ ਜੀ ਦੈਨ ਲੁੱਕ ਐਟ ਮੀ ਐਂਡ ਰਿਪੀਟ ਆਫਟਰ ਮੀ, ਕ੍ਰਿਸ਼ਚਨ ਰੈਜ਼ੀਡੈਂਸ਼ੀਅਲ ਸਕੂਲ। ਉਹਨਾਂ ਇੱਦਾਂ ਐਂ ਬਲੈਂਕ ਹੋ ਗਏ, ਮੈਂ ਕਿਹਾ ਚਲੋ ਕੈਥੋਲਿਕ ਕਹਿ ਲਓ, ਕ੍ਰਿਸ਼ਚਨ ਨਹੀਂ ਕਹਿਣਾ, ਕਿਉਂਕਿ ਕ੍ਰਿਸ਼ਨਾਂ 'ਚ ਵੀ ਆਪਸ 'ਚ ਹੀ ਲੜਾਈ ਆ ਬਈ, ਸਾਰੇ ਕ੍ਰਿਸ਼ਚਨ ਨਹੀਂ ਸੀ, ਦੇ ਆਰ ਕੈਥੋਲਿਕਸ, ਹੈ ਨਾ। ਇਹ ਸਿਰਫ ਮੈਂ ਇਸ ਕਰਕੇ ਜ਼ਿਕਰ ਕੀਤਾ ਵੀ ਜੇ ਅਸੀਂ ਐਜ਼ ਏ ਕੰਟਰੀ ਕਈ ਸ਼ਬਦਾਂ ਲਈ ਇੰਨੇ ਸੈਂਸਿਟਿਵ ਹਾਂ, ਫਿਰ ਇਹ ਜਿਹੜਾ ਥੋਕ 'ਚ ਜਿਹੜਾ ਸਾਊਥ ਏਸ਼ੀਆ ਲਫ਼ਜ਼ ਸਾਡੇ 'ਤੇ ਮੜਿਆ ਜਾ ਰਿਹਾ ਆ, ਇਹਦੇ ਬਾਰੇ ਯਾਰ ਕੁਛ ਤਾਂ ਸੋਚ ਲਓ। ਇੱਥੇ ਇਹ ਨਹੀਂ ਕਿ ਮਿਊਜ਼ੀਅਮ ਦਾ ਨਾਂ, ਓਵਰਆਲ ਸਾਊਥ ਏਸ਼ੀਅਨ ਸ਼ਬਦ ਵੀ ਜਿਹੜਾ ਉਹ ਕਿਤੇ ਨਾ ਕਿਤੇ ਤੁਹਾਨੂੰ ਕੱਟ ਆਊਟ ਕਰਨਾ ਪੈਣਾ, ਚਾਹੇ ਉਹ ਸਰਕਾਰੀ ਤੌਰ ਦੇ ਉੱਤੇ ਵਰਤਿਆ ਜਾਂਦਾ, ਅਦਾਰੇ ਦੇ ਤੌਰ ਦੇ ਉੱਤੇ ਵਰਤਿਆ ਜਾਂਦਾ, ਜਾਂ ਕਿਸੇ ਕਮਿਊਨਿਟੀ ਦੇ ਤੌਰ ਦੇ ਉੱਤੇ ਵਰਤਿਆ ਜਾਂਦਾ। ਪਰ ਹੁਣ ਅੱਜ ਮਿਊਜ਼ੀਅਮ ਦੀ ਗੱਲ ਹੋ ਰਹੀ ਹੈ, ਥੋੜੇ ਟਾਈਮ ਦੇ ਵਿੱਚ ਸਰਕਾਰ ਸ਼ਾਇਦ, ਕਿਉਂਕਿ ਹੁਣ ਦੇ ਜਿਹੜੇ ਪ੍ਰੀਮੀਅਰ ਹੈਗੇ ਨੇ ਡੇਵਿਡ ਈਬੀ, ਉਹ ਕਹਿ ਚੁੱਕੇ ਨੇ ਕਿ ਅਸੀਂ ਹੁਣ ਛੇਤੀ ਉਹ ਅਨਾਊਂਸ ਕਰਾਂਗੇ, ਕਿਉਂਕਿ 100 ਮਿਲੀਅਨ ਦੀ ਫੰਡਿੰਗ ਆ ਇਸ ਮਿਊਜ਼ੀਅਮ ਨੂੰ। ਹੁਣ ਮਿਊਜ਼ੀਅਮ ਨੂੰ ਲੈ ਕੇ ਬਹੁਤ ਸਾਰੇ ਸਵਾਲ ਤੁਹਾਡੇ ਤੱਕ ਵੀ ਆਉਂਦੇ ਹੋਣਗੇ, ਜੇ ਸਾਊਥ ਏਸ਼ੀਅਨ ਕੈਨੇਡੀਅਨ ਮਿਊਜ਼ੀਅਮ, ਪਹਿਲਾਂ ਇਹ ਰੱਖਣਾ ਸੀ ਨਾਮ, ਫਿਰ ਸਾਊਥ ਏਸ਼ੀਅਨ ਮਿਊਜ਼ੀਅਮ ਜਿਹੜਾ ਉਹ ਕਰ ਦਿੱਤਾ ਗਿਆ, ਹੁਣ ਜੇ ਇਹਦਾ ਨਾਮ, ਕਿਉਂਕਿ ਸ਼ਾਇਦ ਨਾਮ ਕਰਕੇ ਹੀ ਇਹ ਡਰੈਗ ਹੁੰਦਾ ਹਜੇ ਤੱਕ ਜਿਹੜਾ ਉਹ ਬਣਿਆ ਨਹੀਂ, ਪਰ ਜੇ ਨਾਮ ਚੇਂਜ ਹੁੰਦਾ ਤਾਂ ਬਣਨਾ ਚਾਹੀਦਾ ਤੁਹਾਡੇ ਵੱਲੋਂ, ਇਹ ਕਹਿਣਾ, ਪਰ ਨਾਮ ਹੋਵੇ ਕੀ, ਕੋਈ ਨਾਮ ਹੈ? ਤੁਸੀਂ ਦੇਖੋ ਇੱਦਾਂ ਵੀ ਹੋ ਸਕਦਾ ਵੀ ਤੁਸੀਂ ਇਮਾਰਤ ਕਰ ਲਓ ਸ਼ੁਰੂ ਅਤੇ ਲੋਕਾਂ ਨੂੰ ਪੁੱਛ ਲਓ ਵੀ ਨਾਮ ਕੀ ਹੋਣਾ ਚਾਹੀਦਾ, ਕਿਉਂਕਿ ਇਹਦੇ ਬਾਰੇ ਨਾ ਤਕਰੀਬਨ 4 ਦਿਨ ਆਪਣੇ Red FM 'ਤੇ ਰੇਡੀਓ ਕਨੈਕਟ 'ਤੇ ਉਹ ਓਪਨ ਲਾਈਨਸ ਹੋਈਆਂ ਸੀਗੀਆਂ ਔਰ ਲੋਕਾਂ ਨੇ ਦੱਸਿਆ ਵੀ ਕੀ ਨਾਮ ਹੋਣੇ ਚਾਹੀਦੇ ਨੇ। ਸੋ ਤੁਸੀਂ ਲੋਕਾਂ ਨੂੰ ਪੁੱਛੋ, ਸਾਰਿਆਂ ਨੂੰ, ਸਿਟੀਜ਼ਨਸ ਨੂੰ, ਔਰ ਉਹ ਤੁਹਾਨੂੰ ਦੱਸੂਗੇ ਇਹਦਾ ਨਾਮ ਕੀ ਹੋਣਾ ਚਾਹੀਦਾ ਆ। ਪਰ ਜਿਹੜੇ ਖਿੱਤੇ 'ਚੋਂ ਅਸੀਂ ਆਏ ਹੋਏ ਹਾਂ, ਜੇ ਆਪਣੇ ਕੋਲ ਨਾਮ ਨਹੀਂ ਪਿੱਕ ਹੋ ਰਿਹਾ, ਇਹਦਾ ਮਤਲਬ ਇਹ ਆ ਵੀ ਜਿਹੜੀ ਉਸ ਖਿੱਤੇ ਦੀਆਂ ਸਾਰੀਆਂ ਜ਼ਬਾਨਾਂ ਇੰਨੀਆਂ ਗਰੀਬ ਨੇ ਕਿ ਸਾਨੂੰ ਇੱਕ ਜਿਹੜਾ ਐਂਗਲਿਕਨ ਨੇਮ ਆ ਸਾਊਥ ਏਸ਼ੀਅਨ ਉਹ ਲੈਣਾ ਪੈ ਰਿਹਾ, ਬੇਸਿਕਲੀ ਇਹੀ ਗੱਲ ਹੋ ਗਈ ਨਾ। ਪਰ ਜਿਹੜੀ ਇਹਦੀ ਇੰਨੀ ਫੰਡਿੰਗ ਹੋਣੀ ਆ, ਮਿਊਜ਼ੀਅਮ ਹੋਣਾ ਚਾਹੀਦਾ, ਜ਼ਰੂਰੀ ਹੋਣਾ ਚਾਹੀਦਾ। ਆਪਾਂ ਕਿਹੜੇ ਹਾਲਾਤ 'ਚੋਂ ਗੁਜ਼ਰ ਰਹੇ ਹਾਂ, ਕਿਹੜੇ 'ਚੋਂ ਨਹੀਂ, ਗੱਲ ਉਹ ਵੱਖਰੀਆਂ ਗੱਲਾਂ ਨੇ ਉਹ। ਅਸੀਂ ਤਾਂ ਮਿਊਜ਼ੀਅਮ ਦੇ ਹੱਕ 'ਚ ਹਾਂ, ਕੋਈ ਇੱਦਾਂ ਨਾ ਲਵੇ ਕਿ ਵੀ ਆਰ ਅਪੋਜ਼ਿੰਗ ਏ ਮਿਊਜ਼ੀਅਮ। ਅਸੀਂ ਇਹ ਕਹਿ ਰਹੇ ਹਾਂ ਵੀ ਸਾਨੂੰ ਉਹ ਜਦੋਂ ਅਸੀਂ ਮਿਊਜ਼ੀਅਮ ਨੂੰ ਦੇਖੀਏ ਸਾਨੂੰ ਅਪੜੱਤ ਲੱਗੇ, ਇੱਕ ਜਿਹੜਾ ਹਿੰਦੂ ਕੈਨੇਡੀਅਨ ਆ ਜਦੋਂ ਉਸ ਮਿਊਜ਼ੀਅਮ ਨੂੰ ਦੇਖੇ ਉਹਨੂੰ ਲੱਗੇ ਵੀ ਇਹ ਮੇਰਾ ਆ, ਇਹ ਆਪਣਾ ਮਿਊਜ਼ੀਅਮ ਆ, ਇਹ ਸਾਂਝਾ ਆ, ਇਹ ਮਿਊਜ਼ੀਅਮ ਆਫ ਇਤਿਹਾਸ ਆ, ਮਿਊਜ਼ੀਅਮ ਆਫ ਤਵਾਰੀਖ ਹੈ, ਮਿਊਜ਼ੀਅਮ ਇਹ ਵਿਰਾਸਤ ਮਿਊਜ਼ੀਅਮ ਆ। ਇੱਦਾਂ ਦੇ ਬਹੁਤ ਲਫ਼ਜ਼ ਨੇ ਜਿੱਥੇ ਇੱਕ ਕੰਸੈਂਸਸ ਹੋ ਸਕਦੀ ਆ ਸਾਰਿਆਂ ਦੀ, ਪਰ ਇਹ ਕਿਹਦਾ ਏਜੰਡਾ ਆ ਕਿ ਉਹ ਚਾਹੁੰਦੇ ਨੇ ਕਿ ਜਿਹੜੀਆਂ ਸਾਰੀਆਂ ਆਇਡੈਂਟੀਟੀਜ਼ ਨੂੰ ਅਰੇਸ ਕਰਕੇ ਇੱਕ ਇਹਨਾਂ ਨੂੰ ਨਵੀਂ ਟਰਮ ਦਿੱਤੀ ਜਾਵੇ,
ਇਹਦੀ ਇੱਕ ਜਿਹੜਾ ਮੈਂ ਜਿੰਨਾ ਕੁ ਪੜ੍ਹਿਆ ਉਹਦੇ ਬਾਰੇ ਮੈਂ ਇਹ ਇੱਦਾਂ ਪੜ੍ਹਿਆ ਵੀ ਜਦੋਂ ਜਿਹੜੇ ਬ੍ਰਿਟਿਸ਼ ਕੋਲੋਨਾਈਜ਼ਰ ਸੀਗੇ ਉਸ ਖਿੱਤੇ 'ਚੋਂ ਨਿਕਲ ਗਏ, ਜੋ ਵੀ ਉਹਨਾਂ ਨੇ ਉਸ ਖਿੱਤੇ 'ਚ ਚੰਗੇ ਮਾੜੇ ਕੰਮ ਕੀਤੇ ਉਹਨਾਂ ਨੂੰ ਲੁਕਾਉਣ ਲਈ ਉਹਨਾਂ ਨੇ ਉਸ ਖਿੱਤੇ ਨੂੰ ਇੱਕ ਨਵੀਂ ਸਲੇਟ ਦਿੱਤੀ, ਰੈਦਰ ਦੈਨ ਬ੍ਰਿਟਿਸ਼ ਇੰਡੀਆ ਉਹਦਾ ਦਿੱਤਾ ਸਾਊਥ ਏਸ਼ੀਆ। ਸੋ ਉਹਦੇ ਨਾਲ ਤੁਸੀਂ ਦੇਖੋ ਪਿਛਲੀ ਹਿਸਟਰੀ ਕਿੱਦਾਂ। ਸੋ ਜੇ ਆਪਾਂ ਕਹਿੰਦੇ ਹਾਂ ਕ੍ਰਿਸਟੋਫਰ ਕੋਲੰਬਸ, ਫਿਰ ਉਹ ਕਿੱਥੇ ਆਇਆ ਸੀਗਾ? ਮਤਲਬ ਉਹ ਸਾਊਥ ਏਸ਼ੀਆ ਆਇਆ ਸੀਗਾ, ਉਹ ਤਾਂ ਇੰਡੀਆ ਲੱਭਦਾ ਫਿਰਦਾ ਸੀਗਾ। ਮਤਲਬ ਤੁਸੀਂ ਕੀ ਉੱਦਾਂ ਤਾਂ ਮੈਨੂੰ ਪਤਾ ਆ ਵੀ ਤੁਸੀਂ ਹੁਣ ਆਪਣੇ ਗੱਲ ਚੱਲ ਰਹੀ ਆ ਵੀ ਜੇ ਤੁਸੀਂ ਮੁਲਕ ਦਾ ਕਿਸੇ ਖਿੱਤੇ 'ਚ ਨਾਮ ਚੇਂਜ ਹੋ ਸਕਦਾ ਇੰਡੀਆ ਤੋਂ ਭਾਰਤ ਹੋ ਸਕਦਾ, ਅਤੇ ਸਾਡੀ ਤਾਂ ਬੇਨਤੀ ਬਹੁਤ ਛੋਟੀ ਆ ਵੀ ਤੁਸੀਂ ਸਾਊਥ ਏਸ਼ੀਆ ਵੀ ਜੋ ਅਸੀਂ ਹੈਗੇ ਹਾਂ ਸਾਨੂੰ ਉਹ ਕਾਲ ਕਰੋ। ਔਰ ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਅਸੀਂ ਸਿੱਖ ਹਾਂ ਨਾ, ਇਹ ਮੈਂ ਕਲੀਅਰ ਕਰਨਾ ਚਾਹੁੰਦਾ ਗੱਲ ਵੀ ਜੇ ਸਰਕਾਰ ਨੇ ਮਿੱਥਿਆ ਹੋਇਆ ਵੀ ਉਸ 8-9 ਮੁਲਕਾਂ ਦੇ ਲੋਕਾਂ ਨੂੰ ਪੈਸੇ ਦੇ ਕੇ ਉਹਨਾਂ ਨੂੰ ਦੇ ਕੇ ਜਾਂ ਉਹਨਾਂ ਨੂੰ ਇੱਕ ਸੁਗਾਤ ਦੇਣੀ ਹੈ ਇਸ ਸਮੇਂ ਦੌਰਾਨ, ਘੱਟੋ ਘੱਟ ਉਹਨਾਂ ਨੂੰ ਪੁੱਛ ਤਾਂ ਲਵੋ। ਇਸੇ ਕਰਕੇ ਕਿਉਂਕਿ ਚੀਜ਼ ਸਾਰੇ ਲੋਕਾਂ ਨੂੰ ਮਿਲ ਰਹੀ ਆ, ਮੀ ਬੀਇੰਗ ਏ ਸਿੱਖ ਕੈਨੇਡੀਅਨ, ਮੈਂ ਇੱਦਾਂ ਕਦੀ ਨਹੀਂ ਕਹਾਂਗਾ ਕਿ ਇਹਦਾ ਨਾਮ ਕਿਸੇ ਸਿੱਖ ਥੌਟ 'ਚ ਹੋਵੇ ਜਾਂ ਪੰਜਾਬੀ ਥੌਟ 'ਚ ਹੋਵੇ। ਅਨਲੈਸ ਉਹ ਕਹਿਣ ਵੀ ਇਹ ਸਿਰਫ ਸਿੱਖਾਂ ਦਾ ਮਿਊਜ਼ੀਅਮ ਆ, ਫਿਰ ਅਸੀਂ ਕਹਾਂਗੇ, ਪਰ ਉਹ ਇੱਦਾਂ ਕਹਿ ਨਹੀਂ ਰਹੇ, ਉਹ ਦੇ ਵੀ ਨਹੀਂ ਰਹੇ ਇੱਦਾਂ। ਸੋ ਉਹਦੇ ਕਰਕੇ ਕਈਆਂ ਨੇ ਸ਼ੰਕੇ ਕੀਤੇ ਜੀ ਐਂਡ 'ਤੇ ਜਾ ਕੇ ਨਾ ਤੁਸੀਂ ਆਹ ਸਾਰਾ ਕੁਛ ਕਰ ਕੁਰ ਕੇ ਇੱਦਾਂ ਕਹਿ ਦੇਣਾ ਵੀ ਇਹਦਾ ਨਾਮ ਮਹਾਰਾਜਾ ਰਣਜੀਤ ਸਿੰਘ ਰੱਖ ਦਿਓ ਜਾਂ ਫਲਾਨਾ ਰੱਖ ਦਿਓ, ਉਹ ਸਾਡੇ ਵੱਲੋਂ ਕੋਈ ਤਜਵੀਜ਼ ਨਹੀਂ ਹੈਗੀ। ਉਹ ਅਸੀਂ ਚਾਹੁੰਦੇ ਹਾਂ ਵੀ ਜੇ ਤੁਸੀਂ, ਕਿਉਂਕਿ ਸਿੱਖ ਦਾ ਕਿਰਦਾਰ, ਪੰਜਾਬੀ ਦਾ ਕਿਰਦਾਰ ਹੈ ਨਹੀਂ ਗਾ ਇਹ, ਜਦੋਂ ਸਾਰਿਆਂ ਨੂੰ ਚੀਜ਼ ਮਿਲ ਰਹੀ ਆ ਉਹ ਕਦੀ ਨਹੀਂ ਕਹਿੰਦਾ ਮੈਨੂੰ ਦਿਓ ਸਾਰੀ, ਉਹ ਤਾਂ ਫਿਰ ਆਪਾਂ ਮਿਲ ਕੇ ਕੰਮ ਕਰਨਾ ਆ, ਹੈ ਨਾ। ਔਰ ਇੱਕ ਹੋਰ ਵੀ ਆ ਕਿ ਅਸੀਂ ਇਹ ਨਹੀਂ, ਇਹ ਦਿਸ ਇਜ਼ ਨੋਟ ਅ ਸਪਰਿੰਗ ਬੋਰਡ ਵੀ ਕੱਲ੍ਹ ਨੂੰ ਆਹ ਕਰਕੇ ਜੈਸੀ ਨੇ, ਸਨੀ ਨੇ ਜਾਂ ਮੈਂ ਅਸੀਂ ਕੁਛ ਐਜ਼ ਏ ਪੋਲੀਟਿਕਸ ਜਾਣਾ ਜਾਂ ਕੋਈ ਫੰਡਿੰਗ ਲੈਣੀ ਆ ਜਾਂ ਕਿਸੇ ਥਾਂ ਦਾ ਡਾਇਰੈਕਟਰ ਬਣਨਾ ਆ, ਇੱਦਾਂ ਦਾ ਕੁਛ ਨਹੀਂ ਹੈਗਾ। ਸਾਡੇ ਆਪਣੇ ਜਿਹੜੇ ਕੰਮ ਨੇ ਉਹਨਾਂ, ਸਾਡਾ ਤੋਰੀ ਫੁਲਕਾ ਬੜਾ ਵਧੀਆ ਚੱਲ ਰਿਹਾ ਹੈ। ਸਾਡੇ ਵਕੀਲ ਨੇ ਰਾਇਲ ਮੋਟਰਨ ਉਹਨਾਂ ਵੱਲੋਂ ਗਈ ਸੀ, ਉਹਨਾਂ ਨੇ ਉਹਦਾ ਜਵਾਬ ਇਹ ਦਿੱਤਾ ਵੀ ਇਹਦੇ ਬਾਰੇ ਕੋਈ ਗੱਲ ਨਹੀਂ ਹੋਈ ਹੈਗੀ। ਸੋ ਅਸੀਂ ਉਹਨਾਂ ਤੋਂ ਮਿਨਟਸ ਮੰਗੇ ਸੀਗੇ ਕਿ ਪਿਛਲੇ 2000 ਆਪਣੇ 20 ਤੋਂ ਲੈ ਕੇ ਹੁਣ ਤੱਕ ਸਾਨੂੰ ਦੱਸ ਦਿਓ ਇਹਦੇ ਬਾਰੇ ਕਿੰਨੀ ਵਾਰੀ ਗੱਲਬਾਤ ਹੋਈ ਆ, ਅਤੇ ਉਹ ਕਹਿੰਦੇ ਜੀ ਸਾਡੀ ਕੋਈ ਗੱਲਬਾਤ ਨਹੀਂ ਹੋਈ, ਵਿੱਚ ਸਰਪ੍ਰਾਈਜ਼ਿੰਗ। ਪਰ ਅਸੀਂ ਇੱਦਾਂ ਨਹੀਂ ਕਹਿ ਸਕਦੇ, ਅਸੀਂ ਇਸ ਤਾਂ ਇਹੀ ਕਹਿ ਰਹੇ ਹਾਂ, ਸੱਚ ਬੋਲ ਰਹੇ ਨੇ, ਹੈ ਨਾ। ਉਹਦੇ ਤੋਂ ਬਾਅਦ 'ਚੋਂ ਜਿਹੜੇ ਸਾਡੇ ਆਨਰੇਬਲ ਮਿਨਿਸਟਰ ਨੇ ਲੈਣਾ ਪੋਪਮ, ਉਹਨਾਂ ਨੂੰ ਪਿਛਲੇ ਵੀਕ ਅਸੀਂ ਇੱਕ ਈਮੇਲ ਲਿਖੀ ਸੀਗੀ ਕਿ ਅਸੀਂ ਤੁਹਾਨੂੰ ਸਿਰਫ 5 ਮਿੰਟ ਲਈ ਮਿਲਣਾ ਚਾਹੁੰਦੇ ਹਾਂ, ਵੀ ਅਸੀਂ ਆਪਣੀ ਫਰਿਆਦ ਬੇਨਤੀ ਤੁਹਾਨੂੰ ਲੈਣੀ ਹੈ ਨਾ। ਉਹ ਮੈਨੂੰ ਲੱਗ ਰਿਹਾ ਉਹ ਕਾਫੀ ਬਿਜ਼ੀ ਨੇ, ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਹਾਲਾਂਕਿ ਉਸੇ ਹੀ ਸਾਡੀ ਜਿਹੜੀ ਮੌਜੂਦਾ ਸਰਕਾਰ ਹੈ, ਉਹਨਾਂ ਦੇ 2 ਮਿਨਿਸਟਰਾਂ ਨੂੰ ਮੈਂ ਮਿਲ ਚੁੱਕਿਆ, ਉਹਨਾਂ ਨੇ ਆਪਣਾ ਕੰਸਰਨ ਦੱਸਿਆ, ਮੈਂ ਉਹਨਾਂ ਨੂੰ ਆਪਣਾ, ਅਸੀਂ ਆਪਣੇ ਵੱਲੋਂ ਦੱਸਿਆ ਵੀ ਇਹ ਜਿਹੜਾ ਟਰਮ ਹੈ ਨਾ ਸਾਨੂੰ ਕਿੱਦਾਂ, ਜਿੱਦਾਂ ਨਾ ਇਹਦਾ ਚੌਧਰੀ ਕਿੱਦਾਂ ਆ ਸਾਨੂੰ, ਪਿੰਚ ਕਰਦੀ ਹੈ, ਤੁਸੀਂ ਕੁਛ ਹੋਰ ਨਾਮ ਰੱਖ ਲਓ ਜਿਹੜਾ ਉਹ ਸਾਰੇ ਮੰਨਦੇ ਹੋਣ, ਹੈ ਨਾ। ਸੋ ਮਿਊਜ਼ੀਅਮ ਬਣਨਾ ਚਾਹੀਦਾ, ਪਰ ਸਾਡੀ ਜੇ ਅਸੀਂ ਕੋਈ ਚੀਜ਼ ਆਪਣੀ ਪਛਾਣ ਗਵਾ ਕੇ ਬਣਾਉਣੀ ਆ, ਫਿਰ ਤਾਂ ਬਣੀ ਚਾਹੇ ਨਹੀਂ ਬਣੀ, ਹੈ ਨਾ। ਬਿਲਕੁਲ ਵੀਰ ਜੀ, ਜੇ ਹੁਣ ਹੋਰ ਕੋਈ ਇਸ ਗੱਲਬਾਤ ਨੂੰ ਸੁਣ ਕੇ ਤੁਹਾਡਾ ਸਾਥ ਦੇਣਾ ਚਾਹੁੰਦਾ ਹੈ, ਹੋਰ ਗੱਲਬਾਤ ਜਾਣਨੀ ਚਾਹੁੰਦਾ ਹੈ, ਤਾਂ ਕਿੱਥੇ ਵਿਜ਼ਿਟ ਕੀਤਾ ਜਾ ਸਕਦਾ ਜੀ? ਇੱਕ ਤਾਂ ਜੀ ਆਪਾਂ ਵੈਬਸਾਈਟ ਬਣਾਈ ਹੋਈ ਆ, www.iamnorthsouthasian.com, ਅਤੇ ਉਹ ਉੱਥੇ ਤੁਸੀਂ ਜਾ ਕੇ, ਪਰ ਮੈਂ ਇਹ ਚਾਹਾਂਗਾ ਉਹ ਜ਼ਰੂਰ ਦੇਖੋ, ਤੁਸੀਂ ਜਿਹੜੇ ਘਰਾਂ 'ਚ ਬਹਿ ਕੇ ਇਹਦੇ ਬਾਰੇ ਗੱਲ ਕਰੋ, ਪਲੱਸ ਜਿਹੜਾ ਵੀ ਤੁਹਾਨੂੰ ਬੰਦਾ ਲੱਗਦਾ ਨਾ ਵੀ ਇਹਦੇ ਨਾਲ ਰਿਲੇਟਡ ਆ, ਜਿਹੜਾ ਇਹਦਾ ਫੈਸਲਾ ਲੈ ਸਕਦਾ, ਉਹਦੇ ਨਾਲ ਜ਼ਰੂਰ, ਚਾਹੇ ਉਹ ਤੁਹਾਨੂੰ ਗਰੋਸਰੀ ਸਟੋਰ 'ਚ ਮਿਲ ਜਾਂਦੇ, ਉਹਨਾਂ ਨੂੰ ਬੇਨਤੀ ਕਰੋ ਵੀ ਇੱਕ ਸਵਾਲ ਆ, ਹੈ ਨਾ, ਚਾਹੇ ਉਹ ਕਿਤੇ ਰਿਸੈਪਸ਼ਨ ਪਾਰਟੀ 'ਤੇ ਮਿਲਦੇ, ਚਾਹੇ ਕਿਤੇ ਭੋਗ 'ਤੇ ਮਿਲ ਜਾਂਦੇ, ਹੈ ਨਾ। ਸੋ ਬੇਨਤੀ ਉਹਨਾਂ ਨੂੰ ਜ਼ਰੂਰ ਪੁੱਛੋ, ਉਹਨਾਂ ਨੂੰ ਕਹੋ ਵੀ ਆਹ ਜਿਹੜੀ ਸੁਗਾਤ ਤੁਸੀਂ ਦੇ ਰਹੇ ਹੋ ਵੀ ਇਹਦਾ ਨਾਮ ਕੁਛ ਰੱਖੋ ਜਿਹੜਾ ਸਾਡੀ ਥੌਟ 'ਚ ਹੋਵੇ, ਐਂਗਲੀਕਨ ਥੌਟ 'ਚੋਂ ਨਾ ਹੋਵੇ, ਹੈ ਨਾ ਜੀ। ਬਿਲਕੁਲ ਬਿਲਕੁਲ ਜੀ। ਸੋ ਇਹ ਹੈ ਕਿ ਸਰਕਾਰ ਹੁਣ ਕੀ ਫੈਸਲਾ ਲੈਂਦੀ ਹੈ ਅਤੇ ਲੋਕ ਕੀ ਆਵਾਜ਼ ਉਠਾਉਂਦੇ ਆ, ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਆਪਣੀ ਆਵਾਜ਼ ਸਾਡੇ ਮੀਡੀਅਮ ਦੇ ਰਾਹੀਂ ਲੋਕਾਂ ਤੱਕ ਪਹੁੰਚਾਈ ਹੈ, ਇਸ ਚੀਜ਼ ਨੂੰ ਦੱਸਿਆ ਕਿ ਪਿੱਛੇ ਦੀ ਕੀ ਹਿਸਟਰੀ ਹੈ, ਅਤੇ ਨਾਲ ਨਾਲ ਨੋਮੈਡ ਦੇ ਬਾਰੇ, ਵੰਜਾਰਾ ਦੇ ਬਾਰੇ ਗੱਲਬਾਤ ਕੀਤੀ ਹੈ। ਸੋ ਸਾਰੀ ਗੱਲ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਉਮੀਦ ਕਰਦੇ ਹਾਂ ਕਿ ਹੋਰ ਕਿਤਾਬਾਂ ਸਾਨੂੰ ਦੇਖਣ ਨੂੰ ਮਿਲਣਗੀਆਂ, ਹੋਰ ਹਿਸਟਰੀ ਦੇਖਣ ਨੂੰ ਮਿਲੂਗੀ, ਅਸੀਂ ਜ਼ਰੂਰ
कोशिश करांगे कि विजिट किया जाए तुसी जिथे संभाल के किताबां रखी हुई हैं ते किताबां दे बारे होर विस्तार दे नाल गल्लबात करांगे पर आई एम नॉट साउथ एशियन ए टर्म ए क्यों यूज हो रही है आई एम नॉट साउथ एशियन रील्स बन रही ने वीडियोज आ रही ने जिहड़े सपोर्ट कर रहे हैं सो क्यों होया उहदे बारे गल कीती है तुहाडा एक वारी फिर तो बहुत बहुत धन्यवाद जी जी तुहाडा भी समा देने लई और एक मेरी बेनती है सारिआं नूं जो भी तुहाडी आइडेंटिटी आ ਉਹਦੀ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਸਾਨੂੰ ਭੇਜੋ ਜੇ ਤੁਸੀਂ ਸਾਡੇ ਵੱਡੇ ਵੀਰ ਹਿੰਦੂ ਹੋ ਤਾਂ ਤੁਸੀਂ ਕਹੋ ਕਿ ਆਮ ਹਿੰਦੂ ਕੈਨੇਡੀਅਨ ਆਮ ਨੋਟ ਸਾਊਥ ਏਸ਼ੀਅਨ ਦੇ ਤੁਸੀਂ ਮੁਸਲਮਾਨ ਹੋ ਜੇ ਤੁਸੀਂ ਰੱਬ ਨੂੰ ਨਹੀਂ ਵੀ ਮੰਨਦੇ ਨਾ ਤਾਂ ਵੀ ਕਹੋ ਆਮ ਏਥੀਅਸ ਕੈਨੇਡੀਅਨ ਆਮ ਨੋਟ ਸਾਊਥ ਏਸ਼ੀਅਨ ਜਿਹੜੀ ਵੀ ਥੋਟ ਨਾਲ ਤੁਸੀਂ ਜਿੱਦਾਂ ਵੀ ਤੁਸੀਂ ਆਪਣੇ ਆਪ ਨੂੰ ਆਈਡੈਂਟੀਫਾਈ ਕਰਦੇ ਹੋ ਜਦੋਂ ਤੁਹਾਨੂੰ ਮੈਂ ਤੁਹਾਨੂੰ ਪੁੱਛਾਂ ਵੀ ਅਰਸ਼ ਤੁਸੀਂ ਕੌਣ ਹੋ ਜੋ ਵੀ ਤੁਸੀਂ ਕਹਿਣਾ ਆ ਸੋ ਉਹ ਸਾਨੂੰ ਵੀਡੀਓ ਬਣਾ ਕੇ ਭੇਜੋ ਅਤੇ ਉਹ ਅਸੀਂ ਆਪਣੇ ਯੂਟਿਊਬ ਦੇ ਮਾਧਿਅਮ ਨਾਲ ਅਸੀਂ ਉਹ ਡਿਸਟ੍ਰੀਬਿਊਟ ਕਰ ਰਹੇ ਹਾਂ ਜਾਂ ਲੋਕਾਂ ਨਾਲ ਸਾਂਝੀ ਕਰ ਰਹੇ ਹਾਂ ਬਿਲਕੁਲ ਜੀ ਥੈਂਕ ਯੂ ਵਾਂਸ ਅਗੇਨ ਚਲੋ ਥੈਂਕ ਯੂ ਭੈਣੇ ਥੈਂਕ ਯੂ ਓਕੇ ਜੀ ਓਕੇ ਥੈਂਕ ਯੂ ਰਾਜ ਸਿੰਘ ਬਨਾਲ ਅੱਜ ਸਟੂਡੀਓ ਦੇ ਵਿੱਚ ਪਹੁੰਚੇ ਹੋਏ ਸੀ ਜਿੱਥੇ ਉਹਨਾਂ ਦੀ ਇੱਕ ਕਿਤਾਬਾਂ ਨੂੰ ਇਕੱਠਿਆਂ ਕਰਨ ਦੀ ਗੱਲਬਾਤ ਹੁੰਦੀ ਹੈ ਵਣਜਾਰਾ ਨੋਮੈਡ ਦੇ ਬਾਰੇ ਗੱਲ ਹੋਈ ਹੈ ਉੱਥੇ ਆਈ ਐਮ ਨੋਟ ਅ ਸਾਊਥ ਏਸ਼ੀਅਨ ਜਿਹੜੀ ਗੱਲਬਾਤ ਚੱਲ ਰਹੀ ਹੈ ਮਿਊਜ਼ੀਅਮ ਦੇ ਬਾਰੇ ਗੱਲਬਾਤ ਚੱਲ ਰਹੀ ਹੈ ਕੀ ਕਹਿਣਾ ਉਹਨਾਂ ਦੇ ਲੋਇਰ ਦਾ ਕੀ ਕਹਿਣਾ ਉਹਨਾਂ ਦੇ ਸਾਥੀਆਂ ਦਾ ਸਪੋਰਟਰ ਜਿਹੜੇ ਉਹਨਾਂ ਦਾ ਕੀ ਕਹਿਣਾ ਉਹਦੇ ਬਾਰੇ ਵਿਸਥਾਰ ਦੇ ਨਾਲ ਗੱਲ ਕੀਤੀ ਹੈ ਜੇ ਤੁਸੀਂ ਇਸ ਦੇ ਨਾਲ ਸਹਿਮਤ ਹਾਂ ਤਾਂ ਤੁਸੀਂ ਇਹਨਾਂ ਦੀ ਵੈਬਸਾਈਟ ਨੂੰ ਵਿਜ਼ਿਟ ਕਰ ਸਕਦੇ ਹੋ ਇੱਥੇ ਜਾਇਆ ਜਾ ਸਕਦਾ ਸਰਕਾਰ ਦਾ ਕੀ ਫੈਸਲਾ ਆਏਗਾ ਇਹ ਅਸੀਂ ਜ਼ਰੂਰ ਤੁਹਾਡੇ ਤੱਕ ਪਹੁੰਚਾਵਾਂਗੇ ਅਤੇ ਜੇ ਤੁਸੀਂ ਇਹ ਸਪੋਰਟ ਕਰਦੇ ਹਾਂ ਤਾਂ ਜ਼ਰੂਰ ਇਸ ਵੈਬਸਾਈਟ ਨੂੰ ਵਿਜ਼ਿਟ ਕੀਤਾ ਜਾ ਸਕਦਾ ਜਾਂ ਫਿਰ ਰਾਜ ਸਿੰਘ ਪੰਡਾਲ ਹੋਣਾ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ ਇਨਫੋਰਮੇਸ਼ਨ ਅਤੇ ਅਪਡੇਟ ਅਸੀਂ ਤੁਹਾਡੇ ਤੱਕ ਇਸੇ ਤਰ੍ਹਾਂ ਪਹੁੰਚਾਉਂਦੇ ਰਹਾਂਗੇ ਦੇਖਦੇ ਰਹੋ ਸਾਂਝਾ ਟੀਵੀ